खालसा, वाहिगुरु जी का खालसा, वाहिगुरु जी की फतेह। भाई जी गुरमत क्लास अज ही पढ़ने वाले वीरा बैरा साहब ने जी आए आते हैं। हर सोमवार फिर हरजीत सिंह जी साढ़े नाल गुरबाणी विच आए संकेतक शब्दों की लड़ीवार विचार करते आ रहे हैं। इसे लड़ी च अगली विचार आप जी ने बेनती है जी, आप जी आरंभ करो। वाहिगुरु जी का खालसा, वाहिगुरु जी की फतेह। एक ओंकार सतनाम कर्ता पुरख निर्भो निर्वैर अकाल मूरत अजूनी सहिबहुं गुर प्रसाद। समागत गुरु प्यारियों, गुरु फतेह जी साध करिए। वाहगुरु जी का खालसा, वाहगुरु जी की फतेह। गुरबाणी विच आए हुए संकेतक लफ्ज जिन्हां दी विचार असीं काफी समय तो कर रहे हाँ। असीं सीरियल वाइज पूड़े तो लैके अखरां नूं शुरू कीता सी। दद्दे अखर तक पिछले हफ्ते असीं विचार समाप्ति कीती है। तो दद्दे तो बाद धद्दा 35 अखरी दे विच दद्दे तो बाद धद्दा आउंदा है। उहदी शब्द जिहड़े हैं उहदियां विचारां अज असीं आप जी नाल करांगे। तद्दे लफ्ज़ तो संकेतक संकेत कोश विच जो लफ्ज़ दिता होया है वह है तनासरी। ये काफी ठाठ तक कहा जाता है कि संपूर्ण राग है जो पुरानी मानता दे अनुसार मालकौंस दी रागनी है। क्योंकि मैनू रागां बारे पूरी जानकारी ना होने करके मैं सिर्फ जो पढ़िया है वही आप जी साझा कर रहा हूं। पर उही समय भीम पलासी का रंग अवरोही समय पूर्वी ते मुल्तानी का रंग ये झलकता है। पा दी वादी सुर है, अवरोही विच धा मध्यम लगता है, पा ते गा दी संगत हुंदी है। गाउण दा समां इहनूं दिन दा तीजा पैर मन्निया गया है। तनासरी असल च ये पच्छमी पंजाब जो अजकल पाकिस्तान दे विच है उहदा इक हिस्सा सी। इत्थों दी ते उस हिस्से दे एरिए दे नां दे उत्ते ही इहदा नाम तनासरी जिहड़ा है रख्या गया है। उत्थों दी स्थानक धुन दे आधार ते ही इस राग की स्थापना हुई। श्री गुरु ग्रंथ साहिब विच राग दी जी 10वें नंबर के उत्ते ये राग दर्ज है। जो 31 राग हैं उहदे विचों ये 10वां नंबर दर्ज है। श्लोक 12 दे वधीक विच गुरु अमरदास महाराज ने 1419 अंक के उत्ते भी जिक्र किया है, तनासरी तनवंती जानिए भाई जा सतगुर की कार कमाए। ये संखेप जी जानकारी है तनासरी बारे। अगला लफ्ज है धर्म। धर्म जे असीं देखते हाँ तो शब्द अर्थ असीं जे असीं करिए धर्म दे तो इहदा अर्थ हुंदा धारण करन वाला जां धारण जोग। मनुखी आत्मा नूं विकास वल लिजाण लई जां परम जोत विच मिलाण लई कल्याणकारी जिहड़ा काम कर्म है उहनूं धर्म कहा जांदा है। जिहदे विच औगुणां दा त्याग ते गुणां दा वासा ये सब तों वड्डी जरूरी चीज़ है। मनु सिमरती नूं असीं जदों पढ़ते हाँ तां उहदे अध्याय 6 दे विच श्लोक 92 एक लिखिआ मिलदा है जिहदे विच धीरज खिमा मन संजम इंद्री संजम अचूरी अक्रोध पवित्रता बुद्ध विद्या ज्ञान ते सच 10 गुणां दे समूह नूं धर्म मन्निया गया है जो मनु स्मृति दे विच विचार मिलदे हन। तां उहदे च इह जिहड़े धर्म दे लक्षण दस्से गए हन। वख-वख मतां ने समें समें दे उत्ते
ਜਦੋਂ ਅਸੀਂ ਪੜ੍ਹਦੇ ਹਾਂ ਵੱਖ ਵੱਖ ਮਤਾਂ ਦੀ ਵਿਚਾਰਧਾਰਾ ਨੂੰ ਪੜ੍ਹਦੇ ਹਾਂ ਤਾਂ ਸਮੇਂ ਸਮੇਂ ਦੇ ਉੱਤੇ ਉਹਨਾਂ ਨੇ ਵੱਖਰੇ ਵੱਖਰੀ ਰਾਇਆਂ ਇਹਦੇ ਬਾਰੇ ਦਿੱਤੀਆਂ ਹਨ। ਧਰਮ ਬਾਰੇ ਵੱਖਰੇ ਵੱਖਰੀ ਵਿਚਾਰਧਾਰਾ ਵੀ ਉਹਨਾਂ ਨੇ ਪੇਸ਼ ਕੀਤੀ ਹੈ ਵੱਖ ਵੱਖ ਸਮੇਂ ਦੇ ਉੱਤੇ। ਅਸੀਂ ਥੋੜ੍ਹੀ ਜਿਹੀ ਜੇ ਗੁਰਮਤਿ ਵਿਚਾਰਧਾਰਾ ਵੱਲ ਜਾਵਾਂਗੇ ਤਾਂ ਉਹਦੇ ਨਿਯਮ ਆਪਣੇ ਹਨ, ਬਾਕੀ ਮਤਾਂ ਦੇ ਆਪਣੇ ਨਿਯਮ ਹਨ। ਜਿਹੜੀ ਅਸਲ ਵਿੱਚ ਜਿਹੜੇ ਜੀਵਨ ਨੂੰ ਵਿਕਾਸ ਵਾਲੇ ਪਾਸੇ ਲਿਜਾਣ ਲਈ ਜਾਂ ਜੀਵਨ ਨੂੰ ਇੱਕ ਸੰਜਮ ਵਿੱਚ ਰੱਖਣ ਦੇ ਲਈ ਜਿਹੜੇ ਨਿਯਮ ਬਣਾਏ ਜਾਂਦੇ ਹਨ ਉਹਨਾਂ ਦਾ ਨਾਮ ਧਰਮ ਕਿਹਾ ਜਾਂਦਾ ਹੈ। ਕਿਸੇ ਵੀ ਮਤ ਨੇ ਸਮਾਜ ਦੇ ਵਿੱਚ ਜੇ ਇੱਕ ਤਰੱਕੀ ਕਰਨੀ ਹੈ ਤਾਂ ਉਹਦੇ ਨਿਯਮ ਜਿਹੜੇ ਹਨ ਉਹ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਹਨ ਜਿਹੜੀ ਆਤਮਾ ਨੂੰ ਪਰਮਾਤਮਾ ਦੇ ਨਾਲ ਨੇੜੇ ਲੈ ਕੇ ਜਾਂਦੇ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜਦੋਂ ਅਸੀਂ ਧਰਮ ਨੂੰ ਗੱਲ ਕਰਦੇ ਹਾਂ ਤਾਂ ਇਹ ਇੱਥੇ ਬੜੀ ਵਿਸ਼ਾਲ ਪਰਿਭਾਸ਼ਾ ਦਿੱਤੀ ਗਈ ਹੈ। ਪਰਮ ਸੱਚ ਵਿੱਚ ਉਸ ਸਦਾ ਰਹਿਣ ਵਾਲੇ ਪਰਮਾਤਮਾ ਦੇ ਵਿੱਚ ਪੂਰਾ ਵਿਸ਼ਵਾਸ ਰੱਖਣਾ, ਇੱਕੋ ਧਰਮ ਦ੍ਰਿੜ੍ਹ ਸੱਚ ਕੋਈ, ਗੁਰਮਤਿ ਪੂਰਾ ਜੁਗ ਜੁਗ ਸੋਈ, ਬਸੰਤ ਰਾਗ ਵਿੱਚ ਗੁਰੂ ਸਾਹਿਬ ਜੀ ਨੇ ਗੱਲ ਕੀਤੀ ਹੈ। ਤੇ ਗੁਰੂ ਅਰਜਨ ਦੇਵ ਪਾਤਸ਼ਾਹ ਜਦੋਂ ਸੁਖਮਣੀ ਦੀ ਬਾਣੀ ਲਿਖਦੇ ਹਨ ਤਾਂ ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਨ, ਹਰੀ ਦਾ ਨਾਮ ਜਪਣਾ ਤੇ ਕਰਨੀ ਪਵਿੱਤਰ ਬਣਾਉਣੀ, ਇਹੋ ਹੀ ਸਭ ਤੋਂ ਵਧੀਆ ਧਰਮ ਹੈ। ਕਿਉਂਕਿ ਪਰਮਾਤਮਾ ਦੇ ਘਰ ਵਿੱਚ ਦੋ ਹੀ ਚੀਜ਼ਾਂ ਵੇਖੀਆਂ ਜਾਂਦੀਆਂ ਹਨ ਨਾ, ਉੱਥੇ ਇਨਸਾਨ ਦੀ ਸੰਸਾਰ ਦੀ ਸ਼ੋਹਰਤ ਦੇਖੀ ਜਾਂਦੀ ਹੈ, ਨਾ ਦੌਲਤ ਦੇਖੀ ਜਾਂਦੀ ਹੈ, ਨਾ ਮਾਇਆ ਦੇਖੀ ਜਾਂਦੀ ਹੈ, ਨਾ ਸਟੇਟਸ ਦੇਖਿਆ ਜਾਂਦਾ ਹੈ। ਗੁਰੂ ਸਾਹਿਬ ਜੀ ਨੇ ਆਸਾ ਕੀ ਵਾਰ ਚ ਗੱਲ ਸਮਝਾਈ, ਅੱਗਾ ਕਰਨੀ ਕੀਰਤ ਬਾਚੀਐ, ਦੋ ਚੀਜ਼ਾਂ ਹੀ ਬਾਚੀਆਂ ਜਾਂਦੀਆਂ ਹਨ। ਉਹਦੀ ਕਰਨੀ ਕਿਹੋ ਜਿਹੀ ਸੀ ਤੇ ਉਹਨੇ ਰੱਬ ਨੂੰ ਯਾਦ ਕਿੰਨਾ ਕੀਤਾ, ਉਹਦੇ ਪਰਮਾਤਮਾ ਦੇ ਗੁਣਾਂ ਨੂੰ ਕਿੰਨਾ ਧਾਰਨ ਕੀਤਾ। ਸਿੱਖੀ ਦਾ ਇਹ ਸਿਧਾਂਤ ਹੈ। ਤੋ ਹਰ ਕੋ ਨਾਮ ਜਪ ਨਿਰਮਲ ਕਰਨ ਵੀ ਅਸਲੀ ਧਰਮ ਦਾ ਸੁਨੇਹਾ ਹੈ ਜੋ ਸਾਨੂੰ ਦਿੱਤਾ ਗਿਆ ਹੈ। ਸੰਖੇਪ ਵਿੱਚ ਹੀ ਇਹ ਆਪਾਂ ਵਿਚਾਰ ਕੀਤਾ ਕਿ ਧਰਮ ਦੀ ਵਿਚਾਰ ਅਸੀਂ ਇੱਕ ਟੌਪਿਕ ਵੱਖਰਾ ਕਰ ਚੁੱਕੇ ਹਾਂ ਜੋ ਉਸ ਫਿਲਾਸਫੀ ਦੇ ਵਿੱਚ ਅਸੀਂ ਵਿਚਾਰ ਕੀਤੀ ਸੀ ਧਰਮ ਕੀ ਹੈ। ਤੋ ਧਰਮ ਹੈ ਗੁਣਾਂ ਨੂੰ ਗ੍ਰਹਿਣ ਕਰਨਾ ਔਰ ਵਾਹਿਗੁਰੂ ਦੀ ਯਾਦ ਵਿੱਚ ਜੁੜਨਾ, ਜੀਵਨ ਨੂੰ ਉਸ ਤਰ੍ਹਾਂ ਦਾ ਬਣਾਉਣਾ ਜਿਹੋ ਜਿਹਾ ਗੁਰਬਾਣੀ ਦੇ ਜਿਵੇਂ ਜੀਵਨ ਬਣਾਉਣ ਦੀ ਗੱਲ ਕੀਤੀ ਗਈ ਹੈ। ਅਗਲਾ ਲਫ਼ਜ਼ ਅਸੀਂ ਲੈਂਦੇ ਹਾਂ ਧਰਮ ਸ਼ਾਨ। ਧਰਮ ਕਰਮ ਕਰਨ ਲਈ ਇੱਕ ਜਿਹੜਾ ਕੇਂਦਰੀ ਟਿਕਾਣਾ ਹੈ ਉਹਨੂੰ ਧਰਮਸ਼ਾਲ ਕਿਹਾ ਜਾਂਦਾ ਹੈ। ਆਮ ਤੌਰ ਤੇ ਹਰ ਤਰ੍ਹਾਂ ਦੇ ਮਜ਼ਹਬ ਦੇ ਜਿਹੜੇ ਮਜ਼ਹਬ ਹਨ ਉਹਨਾਂ ਦੇ ਆਪੋ ਆਪਣੇ ਟਿਕਾਣੇ ਹਨ, ਮੰਦਿਰ, ਮਸਜਿਦ, ਗਿਰਜੇ, ਆਪੋ ਆਪਣੇ ਧਰਮ ਦੇ ਥਾਂ ਉਹਨਾਂ ਦੇ ਮੁਕਰਰ ਹਨ ਜਿੱਥੇ ਉਸ ਮਤ ਦੇ ਸ਼ਰਧਾਲੂ ਆ ਕੇ ਰੋਜ਼ਾਨਾ ਜਾਂ ਹਫਤਾਵਾਰੀ ਜਾਂ ਮਹੀਨਾਵਾਰੀ ਜੋ ਵੀ ਸਿਸਟਮ ਕਿਸੇ ਧਰਮ ਦਾ ਹੋਵੇ ਆਪਣੇ ਇਸ਼ਟ ਦੀ ਉਪਾਸ਼ਨਾ ਕਰਦੇ ਹਨ, ਬੰਦਗੀ ਕਰਦੇ ਹਨ। ਤੋ ਭਗਤੀ ਲਹਿਰ ਦੇ ਸਮੇਂ ਤੇ ਸੰਤਾਂ ਨੇ ਭਗਤਾਂ ਨੇ ਸਾਂਝੇ ਧਰਮ ਸਥਾਨ ਬਣਾਏ ਤੇ ਭਗਤੀ ਲਹਿਰ ਤੋਂ ਬਾਅਦ ਜਦ ਗੁਰੂ ਨਾਨਕ ਪਾਤਸ਼ਾਹ ਦਾ ਜਨਮ ਹੁੰਦਾ ਤਾਂ ਉਸ ਭਗਤੀ ਲਹਿਰ ਦੇ ਵਿੱਚ ਇਹਨੂੰ ਧਰਮਸ਼ਾਲਾ ਜਿਹੜਾ ਨਾਮ ਜਿਹੜਾ ਦਿੱਤਾ ਜਾਂਦਾ, ਸਾਂਝੇ ਕੇਂਦਰੀ ਸਥਾਨ ਨੂੰ ਧਰਮਸ਼ਾਲ ਕਿਹਾ ਜਾਂਦਾ ਹੈ। ਗੁਰੂ ਨਾਨਕ ਸਾਹਿਬ ਜਿੱਥੇ ਵੀ ਗਏ, ਜਿੱਥੇ ਵੀ ਜਾਂਦੇ, ਉੱਥੇ ਧਰਮਸ਼ਾਲਾ ਨੂੰ ਕਾਇਮ ਕਰਦੇ। ਇਸ ਜ਼ਿਕਰ ਸਤਿਗੁਰੂ ਜੀ ਦੇ ਜਨਮ ਇਤਿਹਾਸ ਵਿੱਚੋਂ ਸਾਨੂੰ ਮਿਲਦਾ ਹੈ, ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਵੀ ਸਾਨੂੰ ਇਹ ਹਵਾਲੇ ਮਿਲਦੇ ਹਨ। ਸਤਿਗੁਰੂ ਜੀ ਨੇ ਇਹ ਧਰਮਸ਼ਾਲਾ ਕਿਉਂ ਬਣਾਈਆਂ? ਇਹ ਦੱਸਣ ਲਈ ਕਿ ਸਾਰੀ ਧਰਤੀ ਸੱਚੀ ਧਰਮਸ਼ਾਲਾ ਹੈ, ਧਰਮ ਕਮਾਉਣ ਦੀ ਥਾਂ ਹੈ, ਇਹ ਜੀਵਨ ਹੀ ਧਰਮ ਕਮਾਉਣ ਦੀ ਥਾਂ। ਅਸਲ ਚ ਧਰਮਸ਼ਾਲਾ ਮਨੁੱਖੀ ਜੀਵਨ ਹੈ,
ਜੇ ਧਰਮ ਕਮਾਉਣ ਲਈ ਹੀ ਇਹ ਸੰਸਾਰ ਵਿੱਚ ਆਇਆ ਹੈ। ਤੋ ਇਹ ਧਰਮ ਕਮਾਉਣ ਲਈ ਜਿਹੜਾ ਜਦੋਂ ਇਹ ਸੰਸਾਰ 'ਚ ਆਇਆ ਹੈ ਤਾਂ ਇਹਦੇ ਲਈ ਸਤਿਗੁਰ ਨੇ ਜਪ ਦੀ ਬਾਣੀ ਅਸੀਂ ਪੜ੍ਹਦੇ ਹਾਂ ਵੀ ਇਹ ਰਾਤੀ ਰੁਤੀ ਥਿੱਤੀ ਵਾਰ ਪਵਨ ਪਾਣੀ ਅਗਨੀ ਪਾਤਾਲ ਤਿਸ ਵਿੱਚ ਧਰਤੀ ਥਾਪ ਰੱਖੀ ਧਰਮਸ਼ਾਲ। ਧਰਮ ਕਮਾਉਣ ਲਈ ਥਾਂ ਹੈ ਇਸ ਧਰਤੀ ਦੇ ਉੱਤੇ, ਧਰਮ ਕਮਾਉਣ ਦਾ ਸਾਡਾ ਮੁੱਖ ਮਕਸਦ ਹੈ। ਸਤਿਗੁਰੂ ਜੀ ਨੇ ਗੁਰਬਾਣੀ ਦੇ ਵਿੱਚ ਧਰਮ ਦੀ ਜਾਚ ਸਿਖਾਉਣ ਲਈ ਪਵਿੱਤਰ ਲੋਕਾਂ ਦੀ ਸੰਗਤ ਕਰਨੀ, ਕੀਰਤਨ ਕਰਨੀ, ਪ੍ਰਭੂ ਦੀ ਕੀਰਤੀ ਕਰਨੀ, ਉਹਦੇ ਦਰ ਦੀਆਂ ਵਿਚਾਰਾਂ ਕਰਨੀਆਂ, ਬੈਠ ਕੇ ਇਸ ਸਥਾਨ ਨੂੰ ਧਰਮਸ਼ਾਲਾ ਦਾ ਨਾਮ ਦੇ ਦਿੱਤਾ ਗਿਆ। ਧਰਮਸ਼ਾਲਾ ਕੇਵਲ ਅਧਿਆਤਮਕ ਜੀਵਨ ਦਾ ਹੀ ਕੇਂਦਰ ਨਹੀਂ ਹੈ, ਇਹ ਧਰਮਸ਼ਾਲਾ ਸਮਾਜਿਕ ਜੀਵਨ ਦੇ ਕੇਂਦਰ ਵੀ ਹਨ, ਜਿੱਥੇ ਸਾਡੇ ਇੱਕ ਦੂਜੇ ਨਾਲ ਦੁੱਖ ਸੁੱਖ ਦੀ ਸਾਂਝ, ਇੱਕ ਦੂਜੇ ਨਾਲ ਸੰਬੰਧ, ਇੱਕ ਦੂਜੇ ਦੇ ਨਾਲ ਸਾਡੇ ਰਿਸ਼ਤੇ ਨਾਤੇ, ਇਹ ਸਾਰਾ ਕੁਝ ਧਰਮਸ਼ਾਲਾ ਦੇ ਵਿੱਚ ਵੀ ਜੁੜਦਾ ਹੈ। ਤੋ ਇਹ ਧਰਮਸ਼ਾਲ ਜਿਹੜੀ ਸਤਿਗੁਰੂ ਜੀ ਨੇ ਸਾਨੂੰ ਲਫ਼ਜ਼ ਵਰਤੇ ਹਨ ਜਾਂ ਦਿੱਤਾ ਹੈ ਉਹ ਹੈ ਮੈਂ ਬੱਧੀ ਸੱਚ ਧਰਮਸ਼ਾਲ ਹੈ ਗੁਰਸਿੱਖਾਂ ਲਿਖਦਾ ਭਾਲ ਕੇ। ਇਹ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ੍ਰੀ ਰਾਗ ਦੇ ਵਿੱਚ ਸ਼ਬਦ ਲਿਖਿਆ, ਉਹਦੇ ਚ ਇਹਦਾ ਜ਼ਿਕਰ ਕੀਤਾ ਹੈ। ਤੋ ਧਰਮਸ਼ਾਲ ਅਸਲ ਵਿੱਚ ਧਰਮ ਕਮਾਉਣ ਦੀ ਥਾਂ ਹੈ, ਜੇ ਉੱਥੋਂ ਧਰਮ ਪ੍ਰਗਟ ਨਹੀਂ ਹੁੰਦਾ ਫਿਰ ਉਹ ਭਾਵੇਂ ਨਿਸ਼ਾਨ ਸਾਹਿਬ ਝੁਲਦੇ ਵੀ ਹੋਣ ਤੇ ਭਾਵੇਂ ਮੰਦਿਰ ਸਥਾਨ ਬਣੇ ਹੋਏ ਹੋਣ ਉਹ ਧਰਮਸ਼ਾਲ ਨਹੀਂ ਕਵਾ ਸਕਦਾ। ਜਿੱਥੇ ਪਾਠਸ਼ਾਲਾ ਜਿਵੇਂ ਸ਼ਾਲਾ ਦਾ ਅਰਥ ਹੀ ਇੱਥੋਂ ਹੀ ਪਤਾ ਲੱਗ ਜਾਂਦਾ, ਪਾਠ ਸਿੱਖਣ ਦੀ ਥਾਂ, ਧਰਮਸ਼ਾਲਾ ਧਰਮ ਸਿੱਖਣ ਦੀ ਥਾਂ। ਤੋ ਇਹ ਜ਼ਰੂਰੀ ਪੱਖ ਹੈ ਜੋ ਧਰਮਸ਼ਾਲਾ ਕਿਹਾ ਜਾਂਦਾ ਹੈ। ਇੱਕ ਬੜੇ ਅਹਿਮ ਲਫ਼ਜ਼ ਹੈ ਗੁਰਬਾਣੀ 'ਚ ਇਸਤੇਮਾਲ ਹੋਇਆ ਧਰਮਰਾਜ, ਇਹਦੇ ਬਾਰੇ ਬੜੀਆਂ ਚਰਿੱਤਰ ਹਨ, ਗੱਲਾਂ ਵੀ ਬੜੀਆਂ ਚਰਚਿਤ ਹਨ। ਜੋ ਵਿਸ਼ਵਾਸ ਚੱਲਿਆ ਆਉਂਦਾ ਸੀ ਇੱਥੇ ਭਾਰਤੀ ਮੱਤ ਵਿੱਚ ਉਹ ਸੀ ਕਿ ਜੀਵਨ ਦਾ ਖਾਤਮਾ ਕਰਨ ਵਾਲਾ ਜਮਰਾਜ ਤੇ ਜੀਵਾਂ ਦੇ ਕਰਮਾਂ ਦਾ ਲੇਖਾ ਕਰਨ ਵਾਲਾ ਨਿਆਂਕਾਰ ਜਿਹੜਾ ਹੈ ਉਹ ਧਰਮਰਾਜ ਹੈ। ਕਈ ਜਗ੍ਹਾ ਤੇ ਇਹਨਾਂ ਦੋਨਾਂ ਨੂੰ ਇਕੱਠੇ ਕਰਕੇ ਵੀ ਦੇਖਿਆ ਗਿਆ। ਆਮ ਖਿਆਲ ਇਹ ਹੈ ਕਿ ਮੌਤ ਤੋਂ ਬਾਅਦ ਸੰਸਾਰ ਦੇ ਜੀਵਾਂ ਨੂੰ ਧਰਮਰਾਜ ਦੀ ਕਚਹਿਰੀ ਵਿੱਚ ਹਾਜ਼ਰ ਹੋਣਾ ਪੈਂਦਾ ਹੈ, ਜਿੱਥੇ ਉਹਨਾਂ ਦੇ ਚੰਗੇ ਮੰਦੇ ਕਰਮਾਂ ਦਾ ਹਿਸਾਬ ਹੁੰਦਾ ਹੈ। ਬੁਰੇ ਕੰਮ ਕਰਨ ਵਾਲਿਆਂ ਨੂੰ ਨਰਕਾਂ 'ਚ ਪਾ ਦਿੱਤਾ ਜਾਂਦਾ ਹੈ ਤੇ ਚੰਗੇ ਕਰਨ ਵਾਲਿਆਂ ਨੂੰ ਸਵਰਗਾਂ 'ਚ ਭੇਜ ਦਿੱਤਾ ਜਾਂਦਾ। ਦੂਸਰੇ ਦੇਵੀ ਦੇਵਤਿਆਂ ਦੀ ਤਰ੍ਹਾਂ ਇਹ ਧਰਮਰਾਜ ਦੀ ਵੀ ਆਪਣੀ ਇੱਕ ਪੁਰੀ ਹੈ ਜਿਹਦਾ ਨਾਮ ਸੰਜਮਨੀ ਹੈ, ਜਿੱਥੇ ਰਜਿਸਟਰ ਵਿੱਚ ਇਹ ਸਾਰਾ ਲੇਖਾ ਲਿਖਦਾ ਹੈ, ਰਜਿਸਟਰ ਰੱਖਿਆ ਹੋਇਆ, ਜਿਸ ਰਜਿਸਟਰ ਦਾ ਨਾਂ ਉਸ ਰਜਿਸਟਰ ਦਾ ਨਾਂ ਜਿਹੜਾ ਹੈ ਉਹ ਅਗਰ ਸਰਧਾਨੀ ਹੈ। ਚਿੱਤਰ ਤੇ ਗੁਪਤ ਇਹਦੇ ਦੋ ਵਿਸ਼ੇਸ਼ ਦੂਤ ਹਨ ਜੋ ਮਨੁੱਖ ਦੇ ਚੰਗੇ ਮੰਦੇ ਕਰਮਾਂ ਦਾ ਲੇਖਾ ਰੱਖਦੇ ਹਨ, ਮੌਤ ਤੋਂ ਬਾਅਦ ਉਹ ਲੇਖਾ ਪੇਸ਼ ਕਰਦੇ ਹੈ। ਤੇ ਇਹ ਲੱਗਦਾ ਇਹ ਹੈ ਕਿ ਪਰਮੇਸ਼ਰ ਦੇ ਨਿਆਂਕਾਰੀ ਕਰਤੱਵ ਦਾ ਹੀ ਇਹ ਮਾਨਵੀਕਰਨ ਕੀਤਾ ਗਿਆ ਹੈ ਤਾਂ ਕਿ ਮਨੁੱਖ ਬੁਰਾਈਆਂ ਤੋਂ ਸੰਕੋਚ ਕਰੇ ਤੇ ਨੇਕੀ ਵੱਲ ਕਦਮ ਵਧਾਵੇ। ਇਹ ਗੱਲ ਸਤਿਗੁਰੂ ਜੀ ਨੇ ਜੋ ਚੱਲੀ ਉਹਦੀ ਪਰੰਪਰਾ ਸੀ ਉੱਥੇ ਇਹ ਲਫ਼ਜ਼ ਚੁੱਕ ਕੇ ਗੁਰੂ ਜੀ ਨੇ ਬਾਣੀ 'ਚ ਵਰਤਿਆ ਹੈ, ਕਿਹੜਾ ਨਾਨਕ ਜੀ ਉਪਾਏ ਕੇ ਲਿਖਨਾਵੇਂ ਧਰਮ ਬਹਾਲਿਆ, ਉੱਥੇ ਸੱਚੇ ਹੀ ਸੱਚ ਨਿਬੜੇ ਚੁਣ ਵੱਖ ਕਢੇ ਜਜਮਾਲਿਆ, ਥਾਉ ਨ ਪਾਏ ਨ ਕੂੜ ਯਾਰ ਮੂੰਹ ਕਾਲੇ ਦੋਜਗ ਚਾਲਿਆ, ਤੇਰੇ ਨਾਏ ਰਤੇ ਸੇ ਜਿਣਗੇ ਹਾਰ ਗਏ ਸੇ ਠੱਗਣ ਵਾਲਿਆ, ਲਿਖਨਾਵੇਂ ਧਰਮ ਬਹਾਲਿਆ। ਉਹ ਗੁਰੂ ਪਾਤਸ਼ਾਹ ਜੀ ਨੇ ਚਲੀਆਂ ਹੋਈਆਂ ਟਰਮਸ ਜਿਹੜੀਆਂ ਹਨ ਉਹਨੂੰ ਉਸੇ ਤਰ੍ਹਾਂ ਇਸਤੇਮਾਲ ਕੀਤਾ। ਇਸ ਤੋਂ ਬਾਅਦ ਸਤਿਗੁਰੂ ਗੁਰੂ ਅਮਰਦਾਸ ਜੀ ਨੇ ਵੀ ਸ੍ਰੀ ਰਾਗ ਵਿੱਚ ਇਹ ਲਫ਼ਜ਼ ਵਰਤਿਆ, ਧਰਮ ਰਾਏ ਨੂੰ ਹੁਕਮ ਹੈ ਵੈ ਸੱਚਾ ਧਰਮ ਵਿਚਾਰ, ਦੂਜੇ ਪਾਏ ਦੁਸ਼ਟ ਆਤਮਾ ਉਹ ਤੇਰੀ ਸਰਕਾਰ। ਬਾਣੀ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਖਿਆਲ ਇਹ ਦਿੱਤਾ ਜਾਂਦਾ ਹੈ ਕਿ ਭਲੇ ਪੁਰਸ਼ਾਂ ਦਾ ਧਰਮ ਰਾਜ ਸਵਾਗਤ ਕਰਦਾ ਹੈ ਤੇ ਇਹ
आम तौर ते ये क्या जाता है जिसके बाणी बाणी जी का जिक्र है, लेकिन जे असी ख्याल नाल पढ़ते हाँ, जे असी गुरबाणी नू खास ख्याल ख्याल नाल पढ़ीए तो सानू ये स्पष्टता जिहड़ी है हो जाती है। सतगुरु जी दी बड़ा स्पष्ट ख्याल है कि परमात्मा आप ही मनुख नू संसार ते भेजता है, परमात्मा आप ही मनुख दे जीवन का हिसाब किताब रखता है, उहदे हुक्म विच ही जीवन की कार चलती है, उहदे हुक्म विच ही जीवन की मर्यादा चलती है। परमात्मा ने कोई अपने एजेंट नहीं रखे हुए, ना ही परमात्मा ने कोई ऐसी पुरियां बनाई हुई हैं, ना ही परमात्मा ने कोई ऐसे नगर वसाए हुए हैं जिथे हूरां भरिया होन ते जिथे नरकां दे सप सुप दिसदे होन। ये रब की कोई ऐसी नगरी है नहीं, क्योंकि रब शरीर नहीं है। पहली गल ये सानू मान लेनी चाहिए है कि रब शक्ति है, रब शरीर नहीं है, रब का कोई रूप नहीं है, रब का कोई रेख नहीं है, परमात्मा का कोई शरीर नहीं है। जी उहदा कोई शरीर नहीं है तो अगे उहदे शरीरां वाले बना किदां दित्ते। मनोकल्पत दीयां गल्लां इंसान नूं सिर्फ डरावा दे के धर्म वाले पासे जोड़न लई कुछ नाम जिहड़े सी उह लिख लए गए और इस्तेमाल कर लए गए। गुरमत का बड़ा सहला मार्ग है, सीधा मार्ग है भी अपनी किरत विरत करदिया होया परमेश्वर दे नाल जुड़ना और उस परमेश्वर नूं याद रखना, उस परमेश्वर दे नाल अपनी सुरत विरत जोड़ के रखनी। ये गुरमत का स्पष्ट जिहा सिद्धांत है। गुरमत ने किते भी ना तो सानू घर छड़न की गल की, ना ही किते वेले बहन की गल की, इत्थे काल खाए कि छत्तों दे नानक राह पछाणे से दा मार्ग दिता गया। ये मार्ग गुरमत दा है। गुरमत ने इन्हां टर्मालोजी नूं यूज करके सिर्फ समझाया जरूर है, लेकिन इन्हां टर्म जां इन्हां दी होंद जां इन्हां दे बारे गुरमत ने कोई भी सहमति नहीं दिती। बड़ी स्पष्ट इक्को ही गल कह के समाप्ति अगे नूं तरां कि धर्म का यह लफ्ज जो वरत्या जाता सी भारतीय समाज में गुरु साहब जी ने इस्तेमाल कर लिया, इस्तेमाल करके क्योंकि लोगों को जल्दी समझ आ जाती सी, उस शब्द को समझा के लोगों को समझाने के लिए वो लफ्ज वरत लिया गया। परमात्मा ही वाहिद हस्ती है जिसकी जोत साढ़े अंदर है। ये जोत जदों जीवन समाप्त होना है, जदों जीव परमात्मा हुक्म दे विच जोत आके टिकती है ते परमात्मा के हुक्म विच ही जोत चली जाती है। जदों परमात्मा हुक्म करके जोत नूं सीधा भेजता है और छड़ना पैंदा है, भावें शरीर दा मन ना भी करदा होवे जान अजे जोत नूं भेजण ते, पर ये भेजने ये जाना ही पएगा। वो मनुख दे जन्म जा जो जोत परम जोत परम कुल जान तो बाद दो ही लक्षण हैं, जे कर्म ठीक हैं तो वह परम जोत विच लीन हो जाता है, नहीं तो आवागमन जिहड़ा है वह पै जाता है। तो कोई भी मनोकल्पत जे नरक जां स्वर्ग गुरमत ने प्रवान नहीं किते। असी तां कवन नरक कै सुरग विचारा संत दो राधे दी फिलासफी दे उत्ते गल करते हाँ, विश्वास रखते हैं, भरोसा रखते हैं कि ना कोई स्वर्ग की इच्छा ते ना नरक का डर सिख नूं होना ही नहीं चाहिए, क्योंकि सिख दे जीवन जां सिख दी शब्दावली च लफ्ज जिहड़े हन वो है ही नहीं। तो ये धर्म राय की होंद बारे जो दूजे मतों के विचार हैं वह गुरमत नालों वक्रे हैं, पर गुरमत का बड़ा स्पष्ट विचार है वो ही है कि परम पिता परमेश्वर ने एक धर्म रूपी न्याय बना दिता जिसे आधार पर परख जिहड़ी है वो है। अगला लफ्ज है ध्रुव। ध्रुव का लफ्ज भी श्री गुरु ग्रंथ साहब जी के वरत्या गया है, जिवें भगत कबीर जी एक लफ्ज वरते हैं, राम जपो जी ऐसे ऐसे ध्रुव प्रहलाद जप्यो हर जैसे, ये गौड़ी राग में भगत कबीर जी का शब्द है उसे वरत्या गया है। और गुरु तेग बहादुर साहब जी ने भी सोट राग में ध्रुव लफ्ज का इस्तेमाल किया है। अटल प्यो ध्रु जा कै सिमरन हर निरपय पद पाया, ये ध्रुव के लिए लफ्ज जरा उ इस्तेमाल किया गया। भगतां दी श्रेणी दे विच ध्रुव दे नाम नूं भी शामिल किया गया है, एक प्रसिद्धि का मालिक भी है ये नाम। विष्णु पुराण अनुसार राजा उतान पाद दिया
सुनीत ते शुरू च दो राणियां सन। सुनीत सुनीत ते ध्रुव तो सुरूज तो उत्तम नां दा पुत्र पैदा होंदा है। सुरूज कुछ राजे नूं वधेरे प्यारी सी, जिहदे तों उत्तम पैदा हुंदा है। वह चाहती सी कि उहदा पुत्र ही राजभाग का वारस बने। एक दिन ध्रुव अपने पिता की गोद में बैठा सी, जिसनों देख के जो सुरुच दी जिहड़ी दूजी वाइफ सी राजे की, जां मतरेई माँ कह लवां, वो खिंच गई ते उहनूं बाह तों फड़ के धक्के नाल हेठां उतार के कहा कि तू इत्थे बैठण दा अधिकारी नहीं है, तू इत्थे बैठ नहीं सकता। राजगद्दी का मालिक तां मेरा पुत्र ने बनना है, तेरा इत्थे ते कोई हक ही नहीं है। मन दे छोटे बालक दे मन दे च बड़ी चोट बजी, जो कहानी चल रही है। रोंदा रोंदा अपनी माँ दे कोल जांदा है, सुनीत दे कोल, ते माँ ने कहा बेटा, जदों उहने सवाल कीता कि जदों ते राज मिले, ते माँ ने कहा बेटा, राज भाग चंगे कर्मां नाल मिलता है। जे तू इस नूं सचमुच ही राज भाग नूं लैणा चाहना है, जां राज भाग पाउणा चाहुंदा है, तां फिर बंदगी कर, परमात्मा दे नाल नाम नूं जप। उहदी बंदगी तों बिना ये तेनों शोभा नहीं मिल सकती। कहिंदे ने माता दी सिक्ख्या सुन के ध्रुव ते जंगल विच मधुबन वाल चलिया गया, ते अजिही भगती कीती कि बहुत भगतां दे विच अपूर्ण पदवी नूं प्राप्त कर लिया। जद घर वापस आया तां पिता ने प्रसन्न हो के राजगद्दी इहनूं दे दित्ती, क्योंकि इसदा दूजा भरा जिहड़ा सी उहदा राक्षसां ने मार दिता सी, जो कहा जाता। कहिंदे ध्रुव ने 36,000 साल राज किया, आम तौर पर जिहड़े ग्रंथां च लिखा गया है। इस तों पिछों वो तारा मंडल दे विच जा के उन्होंने अटल पदवी पा ले। ते ध्रुव दी असल विच ध्रुव दी विश्वास नूं, निष्ठा नूं एक प्रमाण वजों पेश किया गया है, जिहड़ी गल समझण वाली है। सिर्फ एक दलील दिती है कि उहदा भरोसा सी, उहदी दृढ़ता सी जिहड़ी उहने बंदगी कीती जां परमात्मा नूं याद कीता। ध्रुव प्रहलाद जप्यो हर जसे दा मतलब है वी उहने पूर्ण भरोसा रख के, पूर्ण विश्वास रख के परमात्मा दी बंदगी कीती। तां बंदगी दा इह करन दा विधान वी है कि जे सानूं अपने इष्ट उत्ते, अपने जिहदी बंदगी असीं कर रहे हां उत्ते भरोसा ना होवे, विश्वास ना होवे, तां उह साडी बंदगी कदी वी परवाह नहीं हुंदी। इस संबंध शब्द भगत राम देव जी ने गुण राग विच भी लिखा है, अजनामे बीठल देखिया मूर्ख को समझाऊं रे। तो वो सारे शब्द विच भी यही गल दसी है भी एक पासे तू पूजा करता है जिस अपने इष्ट दी, दूजे पासे उहदे नाल तू कहानियां घड़ियां हुई हन, तेनों पूरा विश्वास ही नहीं। जिहनूं अपने इष्ट ते पूरा विश्वास नहीं, भरोसा नहीं, ते जिन्हें भरोसे तों बिना बंदगी कीती उहदी बंदगी भी परवाह नहीं। तो ध्रुव ते प्रहलाद दियां उदाहरणां दृढ़ता दियां उदाहरणां हन। होया कि नहीं होया, किस तरह होया, इस गल वाल ना जाके सानू यह गल देखनी चाहीदी है कि जिहड़े नावां दा जिक्र सतगुरु ने कीता, ये ना उस वेले बड़े प्रचलित सन, प्रसिद्ध सन। तो गुरु साहब जी ने इसे करके कह दिता, अटल अटल भयो ध्रुव जाके सिमरन अर निरपै पद पाया। उहदे सिमरन दे नाल अटल पदवी नूं पहुंच गया और निरपे पद की प्राप्ति जिहड़ी सी ध्रुव ने कर ली। तो गल बड़ी स्पष्ट है कि इन्हां दी अथेंटिसिटी जां होर चीजां जां ग्रंथां च मिलदियां होणगियां, लेकिन गुरु नानक पातशाह का मत जिहड़ा सी उह, जां गुरु नानक पातशाह जी दे जिहड़े सिद्धांत सी उहदे मुताबक एक दृढ़ता की गल करके इन्हां दीआं उदाहरणां जिहड़ीआं हन सतगुरु ने अपनी बाणी विच शामिल कीतियां। इस वास्ते ये छोटी उम्र विच दृढ़ता जिहड़ी है उहनूं सलाम कीती है। ते दूजे लफ्ज़ां च कह लईए कि धर्म दा इक लक्षण दृढ़ता है, धर्म दा इक लक्षण ये पूरी तरह भरोसा है, जो भरोसा ते दृढ़ता तो बिना धर्म नहीं कमाया जा सकता। तो ये इन्हां दी उदाहरण इस वास्ते सतगुरु जी ने गुरु ग्रंथ साहिब दे अंदर दर्ज कीती है। एक लफ्ज
ਆਉਂਦਾ ਹੈ ਧਿਆਨ। ਧਿਆਨ ਕੀ ਚੀਜ਼ ਹੈ? ਇਹ ਵੀ ਇੱਕ ਬੜਾ ਚਰਚਿਤ ਸ਼ਬਦ ਹੈ। ਮਨ ਨੂੰ ਆਸ-ਪਾਸ ਤੋਂ ਰੋਕ ਕੇ ਇੱਕ ਟੀਚੇ ਤੇ, ਇੱਕ ਮੰਜ਼ਿਲ ਤੇ ਟਿਕਾ ਲੈਣਾ ਧਿਆਨ ਹੈ। ਆਮ ਧਰਮ ਦੀ ਦੁਨੀਆ ਦੇ ਵਿੱਚ ਇਹਨੂੰ ਅਟਲ ਅਵਸਥਾ ਜਾਂ ਅਵਿਚਲ ਅਵਸਥਾ ਦਾ ਨਾਮ ਵੀ ਦਿੱਤਾ ਗਿਆ ਹੈ। ਯੋਗ ਦੇ 8 ਅੰਗਾਂ ਵਿੱਚੋਂ ਇਸ ਨੂੰ 7ਵੀਂ ਥਾਂ ਦੇ ਉੱਤੇ ਗਿਣਿਆ ਗਿਆ ਹੈ। ਧਿਆਨ, ਧਿਆਨ ਟਿਕਾਉਣਾ। ਧਾਰਨਾ ਪੱਕਣ ਤੇ ਧਿਆਨ ਬਣਦਾ ਹੈ ਤੇ ਧਿਆਨ ਪੱਕਣ ਤੇ ਸਮਾਧੀ ਬਣਦੀ ਹੈ, ਜੋ ਮਤ ਕਿਹਾ ਜਾਂਦਾ ਹੈ। ਵੀ ਧਾਰਨਾ ਪਹਿਲਾਂ ਵਿਸ਼ਵਾਸ, ਪੱਕਣ ਦੇ ਉੱਤੇ ਧਿਆਨ ਜੁੜਦਾ ਹੈ ਤੇ ਧਿਆਨ ਜੁੜਨ ਤੋਂ ਬਾਅਦ ਸਮਾਧੀ ਬਣਦੀ ਹੈ। ਯੋਗ ਮਤ ਦੀ ਗੱਲ ਕਰ ਰਿਹਾ, ਜਾਂ ਇਹ ਕਹਿ ਲਈਏ ਵੀ ਇਹਨਾਂ ਤਿੰਨਾਂ ਦਾ ਇੱਕ ਦੂਜੇ ਨਾਲ ਡੂੰਘਾ ਸੰਬੰਧ ਹੈ, ਆਪਣੀ ਰਿਲੇਸ਼ਨ ਹੈ। ਪਤੰਜਲੀ ਨੇ ਇਹਨਾਂ ਤਿੰਨਾਂ ਨੂੰ ਸੰਯੁਕਤ ਰੂਪ ਵਿੱਚ ਸੰਜਮ ਕਿਹਾ ਹੈ, ਇਕੱਠੇ ਕਰਕੇ ਕਹਿੰਦੇ ਸੰਜਮ ਹੁੰਦਾ ਹੈ। ਧਾਰਨਾ ਰਾਹੀਂ ਮਨ ਦੀਆਂ ਬਿਰਤੀਆਂ ਨੂੰ ਕਿਸੇ ਖਾਸ ਕੇਂਦਰ ਤੇ ਟਿਕਾ ਲਿਆ ਜਾਂਦਾ ਹੈ। ਧਿਆਨ ਲਾਉਣਾ, ਮਨ ਦੀਆਂ ਬਿਰਤੀਆਂ ਨੂੰ ਕਿਸੇ ਖਾਸ ਕੇਂਦਰ ਦੇ ਉੱਤੇ ਟਿਕਾਉਣਾ। ਕਬੀਰ ਸਾਹਿਬ ਤੇ ਹੋਰ ਭਗਤਾਂ ਨੇ ਇਸ ਨੂੰ ਇਹ ਸੁਰਤ ਸ਼ਬਦ ਦੇ ਕਰਕੇ ਵੀ ਲਫ਼ਜ਼ ਇਸਤੇਮਾਲ ਕੀਤਾ ਹੈ। ਧਿਆਨ ਨੂੰ ਟਿਕਾਉਣਾ, ਸੁਰਤ ਸ਼ਬਦ ਵਿੱਚ, ਸੁਰਤ ਨੂੰ ਸ਼ਬਦ ਵਿੱਚ ਜੋੜਨਾ। ਇਸ ਤਰ੍ਹਾਂ ਮਨ ਦੀ ਚਲਾਕੀ, ਮਨ ਦੀ ਚੰਚਲਤਾ ਛੱਡ ਕੇ ਮਨ ਟਿਕਾਓ ਚ ਹੋ ਜਾਂਦਾ ਹੈ। ਜਦੋਂ ਅਸੀਂ ਬੈਠਦੇ ਹਾਂ ਉਸ ਨੂੰ ਪੂਰਨ ਵਿਸ਼ਵਾਸ ਦੇ ਨਾਲ ਜਦੋਂ ਉਹਨੂੰ ਯਾਦ ਕਰਦੇ ਹਾਂ ਤਾਂ ਫਿਰ ਮਨ ਚ ਦ੍ਰਿੜਤਾ ਆਉਂਦੀ ਹੈ। ਮਨ ਚ ਜਦੋਂ ਦ੍ਰਿੜਤਾ ਹੋ ਜਾਂਦੀ ਹੈ ਤਾਂ ਫਿਰ ਮਨ ਚੰਚਲ ਪਾ ਛੱਡ ਕੇ ਇੱਕ ਆਖਿਰ ਜੁੜ ਜਾਂਦਾ ਹੈ, ਟਿਕ ਜਾਂਦਾ ਹੈ। ਜਦੋਂ ਇਹ ਗੱਲ ਸਮਝਾਈ ਗਈ ਵੀ ਜਿਸ ਜਲਨਿਧਿ ਕਾਰਨ ਤੁਮ ਜਗਾਏ ਸੋ ਅੰਮ੍ਰਿਤ ਗੁਰੂ ਪਾਹੀ ਜੀਉ, ਛੋਡੋ ਵੇਸ ਭੇਖ ਚਤੁਰਾਈ, ਦੁਬਦਾ ਇਹ ਫਲ ਨਾਹੀ ਜੀਉ, ਮਨ ਦੇ ਥਿਰ ਰਹੋ ਮਤ ਕਤ ਜਾਈ ਜੀਉ, ਬਾਹਰ ਢੂੰਡਤ ਬਹੁਤ ਦੁੱਖ ਪਾਵੇ, ਘਰ ਅੰਮ੍ਰਿਤ ਕੱਟ ਮਾਹੀ ਜੀਉ। ਉੱਥੇ ਮਨ ਨੂੰ ਇਹ ਗੱਲ ਸਮਝਾਈ ਗਈ ਵੀ ਜਿਸ ਆਤਮਕ ਅੰਮ੍ਰਿਤ ਦੇ ਖਜ਼ਾਨੇ ਦੇ ਲਈ ਤੂੰ ਸੰਸਾਰ ਵਿੱਚ ਆਇਆ, ਆਤਮਕ ਜੀਵਨ ਵਾਲਾ ਉਹ ਖਜ਼ਾਨਾ ਗੁਰੂ ਦੇ ਕੋਲ ਹੈ, ਪਰ ਉਹ ਮਿਲੇਗਾ ਤਾਂ ਜੇ ਪੂਰਨ ਵਿਸ਼ਵਾਸ, ਪੂਰਨ ਧਿਆਨ ਦੇ ਨਾਲ ਗੁਰੂ ਦੇ ਉਪਦੇਸ਼ਾਂ ਨੂੰ ਕਮਾਇਆ ਜਾਏਗਾ। ਤਾਂ ਸੁਰਤ ਨੂੰ ਸ਼ਬਦ ਵਿੱਚ, ਜਾਂ ਸੁਰਤ ਨੂੰ ਸ਼ਬਦ ਵਿੱਚ ਜੋੜਨਾ ਕੀ ਹੈ? ਧਿਆਨ ਨੂੰ ਕੇਂਦਰਿਤ ਕਰਨਾ ਤੇ ਮਨ ਦੀਆਂ ਭਟਕਰਾਵਾਂ ਨੂੰ ਖਤਮ ਕਰਨਾ। ਜਿਵੇਂ ਜਿਵੇਂ ਇਸ ਪਾਸੇ ਨੂੰ ਤੁਰਨ ਵਾਲਾ ਮਨੁੱਖ, ਉਹਨੂੰ ਅਨੁਭਵ ਹੁੰਦਾ ਹੈ, ਉਹਦਾ ਟਿਕਾਓ ਵੱਧਦਾ ਜਾਂਦਾ ਹੈ ਤੇ ਇਹ ਟਿਕਾਓ ਯੋਗ ਮਤ ਵਿੱਚ ਸਮਾਧੀ ਵਾਲੇ ਪਾਸੇ ਲੈ ਜਾਂਦਾ ਹੈ, ਪਰ ਗੁਰਮਤ ਵਿੱਚ ਇਹ ਟਿਕਾਓ ਆਤਮਾ ਨੂੰ ਪਰਮ ਆਤਮਾ ਦੇ ਵਿੱਚ ਲੀਨ ਕਰ ਦਿੰਦਾ ਹੈ। ਗੁਰਮਤ ਦਾ ਇਹ ਵਿਧਾਨ ਹੈ। ਗੁਰ ਪਰਮੇਸ਼ਰ ਤੇ ਵਿਸ਼ਵਾਸ ਤੇ ਧਿਆਨ ਰੱਖਣ ਦਾ ਜ਼ੋਰ ਗੁਰਬਾਣੀ ਨੇ ਬਹੁਤ ਜ਼ਿਆਦਾ ਦਿੱਤਾ ਹੈ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਕਥ ਕਹਾਣੀ। ਇਹ ਗੁਰੂ ਪਾਤਸ਼ਾਹ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਹੈ, ਤਾਂ ਰਾਮਪੀ ਰਾਗ ਦੇ ਵਿੱਚ ਬਚਨ ਆਉਂਦਾ ਹੈ। ਤੋ ਇਹ ਧਿਆਨ ਲਫ਼ਜ਼ ਬਹੁਤ ਨਜਾਇਜ਼ ਵਰਤੋਂ ਵੀ ਹੋਈ, ਲੋਕੀ ਭੋਰਿਆਂ ਚ ਵੜ ਗਏ, ਲੋਕੀ ਜੰਗਲਾਂ ਚ ਚਲੇ ਗਏ ਧਿਆਨ ਜੋੜਨ ਦੇ ਲਈ। ਗੁਰਮਤ ਦੀ ਸਮਾਧੀ ਜਿਹੜੀ ਹੈ, ਦੂਜੀਆਂ ਸਮਾਧੀਆਂ ਨਾਲੋਂ ਫਰਕ ਹੈ। ਗੁਰਮਤ ਦੀ ਸਮਾਧੀ ਹੈ ਘਰ ਬੈਠੇ ਗੁਰੂ ਧਿਆਈ ਹੈ, ਇਹ ਗੁਰਮਤ ਦੀ ਸਮਾਧੀ ਹੈ। ਗੁਰਮਤ ਦੀ ਸਮਾਧੀ ਘਰ ਛੱਡਣ ਦੀ ਨਹੀਂ ਹੈ। ਗੁਰਮਤ ਦੀ ਸਮਾਧੀ ਧਿਆਨ ਸਮਾਧੀਆਂ ਲਾਉਣ ਦੀ ਨਹੀਂ ਹੈ। ਗੁਰਮਤ ਦੀ ਸਮਾਧੀ ਹੈ ਪਰਮ ਪਿਤਾ ਪਰਮੇਸ਼ਰ ਨੂੰ ਹਰ ਵੇਲੇ ਆਪਣੇ ਅੰਗ ਸੰਗ ਸਮਝਣਾ, ਔਰ ਜੋ ਕੁਝ ਉਹ ਕਰਦਾ ਹੈ ਉਸ ਪਰਮੇਸ਼ਰ ਦੇ ਅੱਗੇ ਸਤਿ ਕਰਕੇ ਆਪਣਾ ਸੀਸ ਝੁਕਾ ਦੇਣਾ, ਇਹ ਗੁਰਮਤ ਦੀ ਸਮਾਧੀ ਹੈ। ਤੋ ਇਹ ਧਿਆਨ ਦੀ ਲਫ਼ਜ਼ ਜਿਹੜੇ ਵਰਤੇ ਗਏ ਗੁਰਬਾਣੀ ਦੇ ਵਿੱਚ, ਇਹ ਮਨੁੱਖ ਨੂੰ ਪਰਮ ਜੋਤ ਵਿੱਚ ਲੀਨ ਕਰਨ ਲਈ, ਮਨ ਦੀ ਇਕਾਗਰਤਾ, ਭਟਕਦੇ ਹੋਏ ਮਨ ਨੂੰ ਕਾਬੂ ਵਿੱਚ ਕਰਨ ਲਈ, ਪਰਮ ਪਿਤਾ ਪਰਮੇਸ਼ਰ ਨਾਲ ਜੋੜਨ ਦੇ ਲਈ ਇਹ ਲਫ਼ਜ਼ ਜਿਹੜਾ ਹੈ ਇਸਤੇਮਾਲ ਕੀਤਾ ਜਾਂਦਾ ਹੈ। ਲਫ਼ਜ਼ ਹੈ ਧੁਨੀ। ਧੁਨੀਆਂ ਗੁਰੂ ਗ੍ਰੰਥ ਸਾਹਿਬ ਵਿੱਚ ਆਪਾਂ ਦੇਖਦੇ ਹਾਂ 22 ਵਾਰਾਂ।
22 ਵਾਰਾਂ ਵਿੱਚੋਂ 9 ਵਾਰਾਂ ਦੇ ਵਿੱਚ ਇਸ ਸਿਰਲੇਖ ਦਿੱਤਾ ਹੋਇਆ ਕਿ ਇਸ ਵਾਰ ਨੂੰ ਇਸ ਧੁਨੀ ਦੇ ਉੱਤੇ ਗਾਣੀ ਹੈ ਜਾਂ ਇਸ ਧੁਨੀ ਇਸ ਵਾਰ ਦੀ ਜਿਹੜੀ ਧੁਨੀ ਹੈ ਉਸ ਵਾਰ ਉਸ ਮੁਤਾਬਕ ਗਾਉਣਾ ਹੈ। ਸੋ ਧੁੰਦ ਅਰਥ ਗਾਉਣ ਦੀ ਧਾਰਨਾ ਜਾਂ ਗਾਉਣ ਤਰਜ ਹੈ। ਧੁੰਦ ਅਰਥ ਰਬਾਬੀਆਂ ਤੇ ਢਾਡੀਆਂ ਲਈ ਇਹ ਵਿਸ਼ੇਸ਼ ਆਦੇਸ਼ ਤੋਂ ਇਹੋ ਭਾਵ ਇਹ ਹੈ ਕਿ ਅਧਿਆਤਮਕ ਵਾਦ ਵਿੱਚ ਇਸ ਲੋਕ ਪ੍ਰਸਿੱਧ ਵਾਰ ਦੀ ਤਰਜ ਦੇ ਉੱਤੇ ਗਾਉਣਾ ਹੀ ਠੀਕ ਰਹੇਗਾ। ਜਿਹੜੀ ਵਾਰ ਬੜੀ ਪ੍ਰਸਿੱਧ ਹੋਈ ਉਸ ਉੱਤੇ ਲੋਕ ਪ੍ਰਸਿੱਧ ਵਾਰਾ ਸੀ ਉਸ ਮੁਤਾਬਕ ਉਸ ਟਿਊਨ ਉੱਤੇ ਹੀ ਗਾਉਣਾ ਜਿਹੜਾ ਹੈ ਉਹ ਠੀਕ ਰਹੇਗਾ। ਜਿਹੜੇ ਸਿਰਲੇਖ ਸਤਿਗੁਰੂ ਜੀ ਦੇ ਧੁਨੀ ਦੇ ਸਿਰਲੇਖ ਜਿਹੜੇ ਆਏ ਹਨ ਮਾਝ ਕੀ ਵਾਰ ਦੇ ਨਾਲ ਹੈ ਮਲਕ ਮਰੀਦ ਤਥਾ ਚੰਦਰ ਹੜਾ ਸੋਈਆ ਕੀ ਧੁਨੀ ਗਾਵਨੀ। ਕੌੜੀ ਕੀ ਵਾਰ ਦੇ ਨਾਲ ਹੈ ਰਾਏ ਕਮਾਲ ਕੀ ਮੋਦੀ ਮੋਜਦੀ ਕੀ ਵਾਰ ਕੀ ਧੁਨੀ ਉੱਪਰ ਗਾਵਨੀ। ਆਸਾ ਰਾਗ ਦੇ ਵਿੱਚ ਟੁੰਡੇ ਅਸ ਰਾਜੇ ਕੀ ਧੁਨੀ ਦਾ ਜ਼ਿਕਰ ਮਿਲਦਾ ਹੈ ਆਸਾ ਰਾਗ ਵਿੱਚ। ਗੁਜਰੀ ਰਾਗ ਵਿੱਚ ਸਿਕੰਦਰ ਦਰਾਹਿਮ ਕੀ ਵਾਰ ਕੀ ਧੁਨੀ ਗਾਵਨੀ। ਵਣਹੰਸ ਦੇ ਵਿੱਚ ਲੱਲਾ ਬਹਿਲੀਮਾ ਕੀ ਧੁਨੀ ਗਾਵਨੀ। ਰਾਮਕਲੀ ਦੀ ਵਾਰ ਰਾਮਕਲੀ ਕੀ ਵਾਰ ਮਹਿਲਾ ਤੀਜਾ ਦੇ ਵਿੱਚ ਜੋਧ ਹੈ ਵੀਰ ਹੈ ਪੂਰਬਾਣੀ ਕੀ ਧੁਨੀ। ਵਾਰ ਮਲਾਰ ਕੀ ਮਹਿਲਾ ਪਹਿਲਾ ਦੇ ਵਿੱਚ ਰਾਣੇ ਕੈਲਾਸ਼ ਤਥਾ ਮਾਲਦੇ ਕੀ ਧੁਨੀ। ਕਾਨੜੇ ਕੀ ਵਾਰ ਮਹਿਲਾ ਚੌਥਾ ਦੇ ਵਿੱਚ ਮੂਸੇ ਕੀ ਵਾਰ ਕੀ ਧੁਨੀ। ਤੋ ਇਹਨਾਂ ਸੰਕੇਤਾਂ ਦੇ ਵਿੱਚ ਤਿੰਨ ਥਾਂ ਤੇ ਵਾਰ ਦਾ ਜ਼ਿਕਰ ਹੈ ਬਾਕੀ ਸਭ ਧੁਨੀ ਉੱਪਰ ਗਾਵਨੀ ਦਾ ਭਾਵ ਇਹ ਸਮਝਾਉਣ ਦੇ ਲਈ ਸੰਕੇਤਕ ਜਿਹੜੇ ਹਨ ਇਹ ਸੰਕੇਤ ਜਿਹੜੇ ਹਨ ਉਹ ਦਿੱਤੇ ਗਏ ਹਨ। ਤੋ ਇਹ ਜਿਹੜੇ ਪੁਰਾਤਨ ਸੰਪਰਦਾਇ ਵਿਦਵਾਨ ਸੀ ਜਾਂ ਸੰਪਰਦਾਇ ਗਿਆਨੀ ਸੀ ਉਹ 9 ਵਾਰਾਂ ਨੂੰ 9 ਪੌੜੀਆਂ ਦੇ ਨਾਲ ਵੀ ਗਾਉਂਦੇ ਸੀ। ਉੱਥੇ ਕਹਿੰਦੇ ਸੀ ਵੀ ਇਹ ਪੌੜੀਆਂ ਜਿਹੜੀਆਂ ਨੇ ਨਾਲ ਲਿਖੀਆਂ ਜਿਹੜੀਆਂ ਇਹਨਾਂ ਮਾਫ ਕਰਨਾ ਜੀ ਜਿਹੜੀਆਂ ਧੁਨੀਆਂ ਲਿਖੀਆਂ ਨੇ ਪੁਰਾਤਨ ਸਮੇਂ ਦੇ ਕਹਿ ਲਈਏ ਰਬਾਬੀ ਪੀੜ੍ਹੀ ਦਰ ਪੀੜ੍ਹੀ ਇਹਨਾਂ ਨੂੰ ਗਾਉਂਦੇ ਸੀ ਪੈਸਾ ਕਮਾਉਂਦੇ ਸੀ ਪਰ ਇਹਨਾਂ ਧੁਨਾਂ ਦੀ ਸੰਭਾਲ ਨਾ ਹੋਣ ਕਰਕੇ ਇਹ ਸਾਡੇ ਤੱਕ ਜਿਉਂਦਿਆਂ ਤਿਉਂ ਨਹੀਂ ਪਹੁੰਚ ਸਕੀਆਂ। ਇਹ ਵੀ ਸੰਭਵ ਹੈ ਕਿ ਪੁਰਾਤਨ ਰੀਤਾਂ ਵਿੱਚ ਇਹਨਾਂ ਦਾ ਗਾਉਣਾ ਜਗਾਉਣ ਦਾ ਢੰਗ ਵੀ ਕਿਤੇ ਸੁਰੱਖਿਅਤ ਨਾ ਹੋਵੇ ਇਹ ਵੀ ਸੰਭਵ ਹੈ। ਪਰ ਹੁਣ ਇਹ ਜੋ ਕੁਝ ਸਾਨੂੰ ਮਿਲਦਾ ਹੈ ਜੋ ਸਤਿਗੁਰੂ ਜੀ ਨੇ ਸੰਕੇਤ ਦਿੱਤੇ ਹਨ ਇਸ ਧੁਨ ਤੇ ਗਾਵਨੀ ਤਾਂ ਇਹ ਦੱਸਣਾ ਇਹ ਗੱਲ ਦੱਸਣੀ ਔਖੀ ਜੀ ਜਾਪਦੀ ਕਿ 9 ਧੁਨਾਂ ਦਾ ਸੰਗੀਤਕ ਰੂਪ ਕੀ ਸੀ ਜਾਂ ਕਿਸ ਤਰ੍ਹਾਂ ਇਹ ਗਾਈ ਜਾਂਦੀ ਸੀ ਕਿਸ ਤਰ੍ਹਾਂ ਸੀ ਇਹਦੇ ਬਾਰੇ ਸਾਨੂੰ ਖੋਜ ਕਰਨ ਦੀ ਲੋੜ ਹੈ। ਜੇ ਅਸਰ ਟੁੰਡੇ ਅਸ ਰਾਜੇ ਕੀ ਵਾਰ ਹੈ ਉਹ ਵਾਰ ਦੀ ਕਿਸ ਧੁਨ ਤੇ ਗਾਈ ਜਾਂਦੀ ਸੀ ਉਸ ਧੁਨ ਦੇ ਉੱਤੇ ਗਾਉਣ ਦੀ ਹਦਾਇਤ ਜਿਹੜੀ ਕੀਤੀ ਗਈ ਹੈ ਕਿਉਂ ਕੀਤੀ ਗਈ ਕਿਉਂਕਿ ਉਹਦੀ ਬਹਾਦਰੀ ਸੀ। ਤੋ ਇਸ ਤਰੀਕੇ ਦੇ ਨਾਲ ਇਹ ਸਾਨੂੰ ਖੋਜ ਦੀ ਲੋੜ ਪਏਗੀ ਜੇ ਅਸੀਂ ਸੱਚਮੁੱਚ ਹੀ ਵਾਰਾਂ ਨੂੰ ਉਸ ਧੁਨੇ ਨਾਲ ਗਾਉਣਾ ਉਹਨਾਂ ਧੁਨਾਂ ਦੇ ਉੱਤੇ ਗਾਉਣਾ ਚਾਹੁੰਦੇ ਹਾਂ ਕਿਉਂਕਿ ਵਾਰਾਂ ਦਾ ਪਹਿਲਾ ਸਰੂਪ ਕੇਵਲ ਪੌੜੀਆਂ ਵਾਲਾ ਸੀ। ਗੁਰੂ ਅਰਜਨ ਦੇਵ ਮਹਾਰਾਜ ਨੇ ਜਦੋਂ ਵਾਰਾਂ ਦੇ ਨਾਲ ਸਲੋਕ ਦਰਜ ਕੀਤੇ ਤੇ ਬਾਕੀ ਸਲੋਕ ਵਾਰਾਂ ਦੇ ਵਧੀਕ ਦੇ ਵਿੱਚ ਚਲੇ ਗਏ ਜਿਹੜੇ ਬਚ ਗਏ ਤੇ ਉਦੋਂ ਸਤਿਗੁਰੂ ਨੇ ਧੁਨੀਆਂ ਲਿਖੀਆਂ ਨਾਲ ਦੇ ਨਾਲ ਹਦਾਇਤ ਕਰਨ ਦੀ ਲਿਖੀ ਇਹ ਧੁਨ ਐਸੀ ਤੇ ਗਾਣੀ ਤੇ ਇਸ ਧੁਨ ਤੇ ਗਾਣੀ। ਤੋ ਇਹ ਉਹ ਸਾਨੂੰ ਕੁਛ ਮਿਲਦਾ ਹੈ ਜਿਹੜੇ ਪੁਰਾਣੇ ਵੀ ਸੰਪਰਦਾਇ ਵੀ ਗਿਆਨੀ ਸੀਗੇ ਉਹ 9 ਵਾਰਾਂ ਦੀਆਂ 9 ਪੌੜੀਆਂ ਵੀ ਪਹਿਲਾਂ ਕਹਿੰਦੇ ਸੁਣਾਈਆਂ ਜਾਂਦੀਆਂ ਸੀ। ਉਹ ਕਹਿੰਦੇ ਨੇ ਇਹਨਾਂ ਜਿਹੜੀ ਹੈ ਧੁਨੀਆਂ ਲਿਖੀਆਂ ਇਹਨਾਂ ਦੀਆਂ ਪਹਿਲੀ ਪੌੜੀ ਸੁਣਾਈ ਜਾਂਦੀ ਸੀ ਤਦ ਕਿ ਗਾਉਣਾ ਸੌਖਾ ਹੋ ਜਾਏ। ਪਰ ਇਹਨਾਂ ਪੌੜੀਆਂ ਦੀ ਜਿਹੜੀ ਪ੍ਰਮਾਣਿਕਤਾ ਹੈ ਜੋ ਉਹ ਅਜੇ ਤੱਕ ਵੀ ਠੀਕ ਤਰ੍ਹਾਂ ਸਿੱਧ ਨਹੀਂ ਹੋਈ। ਪਹਿਲਾ ਇਤਰਾਜ਼ ਇੱਥੇ ਹੋਇਆ ਕਿ ਇਹ ਹਰ ਪੌੜੀ ਤੋਂ ਹੋ ਸਕਦਾ ਹੈ ਕਿ ਉਹ ਵਣਗੀ ਵਜੋਂ ਕੋਈ ਪੇਸ਼ ਕੀਤੀ ਜਾਣ ਵਾਲੀ ਹਰ ਪੌੜੀ ਵਿੱਚ ਸਾਰੀ ਵਾਰ ਦਾ ਕਥਾ ਸਾਰ ਇੱਕੋ ਥਾਂ ਦਿੱਤਾ ਗਿਆ ਹੋਵੇ ਇਹ ਵੀ ਗੱਲ ਹੋ ਸਕਦੀ ਹੈ ਪਰ ਪ੍ਰਸੰਗਤਾ ਨਹੀਂ ਹੈ ਜਿਹੜੇ ਰਤਨ ਸੰਪਰਦਾਇ ਗਿਆਨੀ ਗੱਲਾਂ ਕਰਦੇ ਹਨ ਉਹਦੀ ਕੋਈ ਅਥੈਂਟਿਸਿਟੀ ਨਹੀਂ ਹੈ। ਇਹ ਤਾਂ
ਦੂਜੀ ਗੱਲ ਹੈ ਵੀ ਇਹਨਾਂ ਦੀ ਸ਼ੈਲੀ ਕੀ ਹੈ, ਇਹਨਾਂ ਦੀ ਬੋਲੀ ਕੀ ਹੈ, ਇਹ ਕਿਹੜੀਆਂ ਭਾਸ਼ਾ ਦੇ ਵਿੱਚ ਲਿਖੀਆਂ ਹੋਈਆਂ ਹਨ। ਤੋ ਇਹ ਚੀਜ਼ਾਂ ਦਾ ਗਿਆਨ ਹੋਣਾ ਸਾਡੇ ਲਈ ਬੜਾ ਜ਼ਰੂਰੀ ਹੈ। ਹਾਂ, ਅਸੀਂ ਇਹ ਕਹਿ ਸਕਦੇ ਹਾਂ ਕਿ ਸਾਨੂੰ ਇਹਨਾਂ ਧੁਨੀਆਂ ਦੇ ਜਿਹੜੇ ਜਿਨ੍ਹਾਂ ਦੇ ਸਿਰਲੇਖ ਦਿੱਤੇ ਗਏ ਹਨ, ਇਹਨਾਂ ਰਾਜਿਆਂ ਦੀ ਵਾਰਾਂ ਦਾ ਜੇ ਕੁਛ ਮਿਲ ਸਕੇ ਤਾਂ ਉਹ ਥੋੜਾ ਬਹੁਤ ਅਧਿਐਨ ਕਰਕੇ ਉਸ ਧੁਨ ਸਰੋਤ ਨੂੰ ਅਪਣਾਈ ਜਾ ਸਕਦੀ ਹੈ। ਇੱਕ ਲਫ਼ਜ਼ ਆਉਂਦਾ ਹੈ ਧੌਲ ਧਰਮ, ਜਿਹੜਾ ਜਪ ਦੀ ਬਾਣੀ ਦੇ ਵਿੱਚ ਆਉਂਦਾ ਹੈ, ਧੌਲ ਧਰਮ ਦਿਆ ਕਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ। ਜਪ ਦੀ ਬਾਣੀ ਦੇ ਵਿੱਚ ਵੀ ਇਹ ਗੱਲ ਆਉਂਦੀ ਹੈ। ਇਹ ਹਿੰਦੂ ਪੁਰਾਣਾਂ ਦੇ ਵਿੱਚ ਇੱਕ ਕਥਾ ਦੁਹਰਾਈ ਜਾਂਦੀ ਹੈ ਕਿ ਇਸ ਧਰਤੀ ਨੂੰ ਇੱਕ ਸਫੇਦ ਬਲਦ ਨੇ ਆਪਣੇ ਸਿੰਗਾਂ ਦੇ ਉੱਤੇ ਚੁੱਕਿਆ ਹੋਇਆ ਹੈ ਅਤੇ ਉਹ ਆਪ ਇੱਕ ਕੱਛੂ ਦੇ ਉੱਤੇ ਖੜਾ ਹੈ। ਗੱਲ ਕਹੀ ਜਾਂਦੀ ਹੈ, ਪੁਰਾਤਨ ਵਿਸ਼ਵਾਸ ਇਹ ਵੀ ਹੈ ਕਿ ਜਦੋਂ ਕਦੀ ਉਹ ਬੈਲ ਕਿਤੇ ਸਿੰਗ ਬਦਲਦਾ ਹੈ ਜਾਂ ਸਿੰਗ ਹਿਲਾਉਂਦਾ ਹੈ ਤਾਂ ਸੰਸਾਰ 'ਚ ਭੂਚਾਲ ਆ ਜਾਂਦਾ। ਆਮ ਤੌਰ ਤੇ ਇਹ ਗੱਲ ਕਹੀ ਜਾਂਦੀ ਹੈ। ਗੁਰੂ ਸਾਹਿਬ ਨੇ ਇਸ ਮਨੌਤ ਨੂੰ ਪ੍ਰਵਾਨ ਨਹੀਂ ਕੀਤਾ, ਇਹ ਝੂਠੀ ਮਨੌਤ ਨੂੰ ਪ੍ਰਵਾਨ ਨਹੀਂ ਕੀਤਾ। ਸਤਿਗੁਰ ਨੇ ਦਲੀਲ ਦਿੱਤੀ ਕਿ ਧਰਤੀਆਂ ਤਾਂ ਇੱਕ ਨਹੀਂ ਹਨ, ਧਰਤੀਆਂ ਤਾਂ ਅਨੇਕਾਂ ਹੀ ਹਨ, ਧਰਤੀ ਹੋਰ ਪਰੇ ਹੋਰ ਹੈ, ਤਿਸ ਤੇ ਭਾਰਤ ਲੈ ਕਮਨ ਜੋਰ, ਉਹ ਕਿਹਦੇ ਭਾਰਤ ਤੇ ਖੜੀ ਹੈ, ਉਹਨੂੰ ਕਿਹੜੇ ਬਲਦ ਨੇ ਸਿੰਘਾਂ ਤੇ ਚੁੱਕਿਆ ਹੋਇਆ, ਜੇ ਕਿਹਨੂੰ ਚੁੱਕਿਆ, ਥੱਲੇ ਵਾਲੇ ਨੂੰ ਕਿਹਨੇ ਚੁੱਕਿਆ, ਥੱਲੇ ਵਾਲੇ ਨੂੰ ਚੁੱਕਿਆ, ਤੀਜੇ ਨੂੰ ਕਿਹਨੇ ਚੁੱਕਿਆ ਹੈ, ਅਖੀਰ ਕਿਤੇ ਨਾ ਕਿਤੇ ਤਾਂ ਕੋਈ ਇਹਦਾ ਐਂਡ ਹੋਏਗਾ। ਗੁਰੂ ਸਾਹਿਬ ਜੀ ਨੇ ਬੜੀ ਕਮਾਲ ਦੀ ਗੱਲਾਂ ਕੀਤੀਆਂ, ਮਨੋਕਲਪਤ ਦੀਆਂ ਇਹਨਾਂ ਮਨੌਤਾਂ ਨੂੰ ਗੁਰੂ ਸਾਹਿਬ ਨੇ ਰੱਦ ਕਰ ਦਿੱਤਾ ਕਿ ਧਰਤੀਆਂ ਦਾ ਤਾਂ ਕੋਈ ਅਗਲਾ ਪਤਲਾ ਪਤਾ ਹੀ ਨਹੀਂ ਕਿੰਨੀਆਂ ਧਰਤੀਆਂ ਹਨ। ਫਿਰ ਅਖੀਰਲੀ ਧਰਤੀ ਦਾ ਆਸਰਾ ਕਿਹਨੂੰ ਮੰਨਿਆ ਜਾਏਗਾ, ਕਿਹਨੂੰ ਕਿਹਾ ਜਾਏਗਾ? ਜੇ ਇਹ ਧੌਲਵਾਦ, ਜਿਹੜਾ ਅੱਜ ਧੌਲਵਾਦ ਦੀ ਗੱਲ ਕੀਤੀ ਗਈ ਹੈ, ਗੁਰਮਤ ਨੇ ਇਸ ਧੌਲਵਾਦ ਨੂੰ ਪ੍ਰਵਾਨ ਨਹੀਂ ਕੀਤਾ। ਗੁਰਮਤ ਨੇ ਤਾਂ ਇਹੋ ਹੀ ਗੱਲ ਦੱਸੀ ਹੈ ਕਿ ਰੱਬੀ ਕਾਨੂੰਨ ਜਾਂ ਰੱਬੀ ਨਿਜ਼ਮ ਜਾਂ ਰੱਬੀ ਧਰਮ ਹੀ ਇਸ ਧਰਤੀ ਦੇ ਸਾਰੇ ਬ੍ਰਹਿਮੰਡ ਦਾ ਆਸਰਾ ਹੈ। ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ। ਇਹ ਸੰਕਲਪ ਜਿਹੜਾ ਧੌਲ ਧਰਮ ਦਾ ਬੜਾ ਪੁਰਾਣਾ ਤੁਰਿਆ ਆਉਂਦਾ ਹੈ। ਇਹ ਭਾਰਤ ਜਿਹੜਾ ਹੈ ਖੇਤੀ ਪ੍ਰਧਾਨ ਦੇਸ਼ ਸੀ, ਬੈਲ ਤੇ ਗਊ ਦੀ ਬੜੀ ਮਾਨਤਾ ਸੀ ਇੱਥੇ, ਕਿਉਂਕਿ ਅੰਨ ਦੁੱਧ ਬਹੁਤਾ ਕੁਝ ਇਹਨਾਂ ਦੇ ਉੱਤੇ ਹੀ ਡਿਪੈਂਡ ਕਰਦਾ ਸੀ। ਅੰਨ ਦਾ ਅਨਾਜ ਜਿਹਨੂੰ ਅਸੀਂ ਕਹਿੰਦੇ ਹਾਂ, ਉਹਦੀ ਉਤਪਤੀ ਬਲਦਾਂ ਨਾਲ ਖੇਤੀ ਕੀਤੀ ਜਾਂਦੀ ਸੀ ਤਾਂ ਅਨਾਜ ਪੈਦਾ ਹੁੰਦਾ ਸੀ ਤੇ ਗਾਂ ਜਿਹੜੀ ਹੈ ਦੁੱਧ ਦਿੰਦੀ ਸੀ। ਇਸ ਕਰਕੇ ਧਰਮ ਸ਼ਾਸਤਰੀਆਂ ਨੇ ਧਰਮ ਨੂੰ ਬੈਲ ਦੇ ਰੂਪ ਵਿੱਚ ਮੂਰਤੀਮਾਨ ਕਰ ਦਿੱਤਾ, ਬੈਲ ਦੇ ਰੂਪ ਵਿੱਚ ਦੱਸ ਦਿੱਤਾ ਕਿ ਜੇ ਉਹ ਕੰਮ ਕਰੇਗਾ, ਬੈਲ ਕੰਮ ਕਰੇਗਾ ਤਾਂ ਅੰਨ ਪੈਦਾ ਹੋਏਗਾ। ਤੋ ਧਰਮ ਨੂੰ ਉਸ ਬੈਲ ਦੇ ਰੂਪ ਵਿੱਚ ਇੱਕ ਪ੍ਰਗਟ ਜਿਹਾ ਮੂਰਤੀਮਾਨ ਜਿਹਾ ਕਰਕੇ ਸਾਡੇ ਸਾਹਮਣੇ ਰੱਖ ਦਿੱਤਾ। ਕਹਿੰਦੇ ਹਨ ਕਿ ਪਹਿਲੇ ਪਹਿਲੇ ਧਰਮ ਬ੍ਰਹਮਾ ਦੀ ਇੱਕ ਬੱਖੀ ਚੋਂ ਪੈਦਾ ਹੋਇਆ, ਇਹ ਵੀ ਕਿਹਾ ਜਾਂਦਾ ਸੀ। ਇਸਨੇ ਦਕਸ਼ ਦੀਆਂ 13 ਧੀਆਂ ਵਿਆਹੀਆਂ, ਜੋ ਜਿਨ੍ਹਾਂ ਦੇ ਨਾਂ ਵੀ ਦਿੱਤੇ ਹੋਏ ਨੇ। ਤੇ ਇਸ ਧਰਮ ਵੀ ਜਿਹੜਾ ਧਰਮ ਰੂਪੀ ਬੈਲ ਹੈ, ਉਹਦੇ ਚਾਰ ਅੱਗੇ ਪੈਰ ਹਨ, ਗੁਣ ਦ੍ਰਿਵਿਆ ਕਿਰਿਆ ਜਾ ਕਿਰਿਆ ਤੇ ਜਾਤ। ਕਈਆਂ ਦੇ ਪੈਰ ਸੱਤ ਲਿਖੇ ਹੈ, ਕਈਆਂ ਨੇ ਤਪ ਦੇ ਤੇ ਦਇਆ ਦੇ ਦਾਨ ਦੱਸੇ ਹਨ, ਕਈ ਕੁਛ ਹੋਰ ਹੈ ਉਲਝਲੂਲ ਜਿਹਾ ਲਿਖਿਆ ਮਿਲਦਾ ਹੈ। ਗੌੜੀ ਵਰਾਗਨ ਵਿੱਚ ਰਵਿਦਾਸ ਜੀ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਸਤ ਯੁਗ ਸਤ ਤੇਤਾ ਜਗੀ ਦੁਆਪਰ ਪੂਜਾ ਚਾਰ, ਤਿੰਨੋ ਯੁਗ ਤਿੰਨੋ ਦਿੱਤੇ ਕੇਵਲ ਕਲ ਕੇਵਲ ਨਾਮ ਆਧਾਰ। ਤਿੰਨੋ ਯੁਗ ਤਿੰਨੋ ਦ੍ਰਿੜੇ ਕਲ ਕੇਵਲ ਨਾਮ ਆਧਾਰ। ਇਹ ਬੜੀ ਕਮਾਲ ਦੀ ਗੱਲ ਹੈ ਕਿ ਸਤਯੁਗ ਦੇ ਵਿੱਚ ਚਾਰੇ ਵਰਨ ਕਾਇਮ ਸਨ, ਤ੍ਰੇਤੇ ਵਿੱਚ ਤਿੰਨ ਰਹਿ ਗਏ, ਦੁਆਪਰ ਵਿੱਚ ਦੋ, ਤੇ ਕਲਯੁਗ ਚ ਇੱਕੋ ਹੀ ਪੈਰ ਰਹਿ ਗਿਆ ਧਰਮ ਦਾ, ਜਿਸ ਕਰਕੇ ਧਰਮ ਦੇ ਖੜੇ ਰਹਿਣਾ ਮੁਸ਼ਕਲ ਹੋ ਗਿਆ। ਤੇ ਇਹ ਸਤਿਗੁਰੂ ਜੀ ਨੇ ਜੋ ਵਿਚਾਰ ਇਹਦੇ ਚ ਦਿੱਤੇ ਗਏ ਹਨ,
ਇਹ ਆਸਾ ਰਾਗ ਦਾ ਸ਼ਬਦ ਜਿਹੜਾ ਇੱਕ ਆਉਂਦਾ ਉਹਦੇ ਵਿੱਚ ਵੀ ਸਤਜੁਗ ਸਭ ਸੰਤੋਖ ਸਰੀਰਾ ਪਗ ਚਾਰੇ ਧਰਮ ਧਿਆਨ ਜੀਓ। ਇਹ ਕੁਛ ਗੱਲਾਂ ਜਿਹੜੀਆਂ ਸਾਨੂੰ ਸਮਝਣ ਦੀ ਲੋੜ ਪੈਗੀ, ਵਿਸਥਾਰ ਵਿੱਚ ਜਾ ਕੇ ਸਮਝਣ ਦੀ ਲੋੜ ਪੈਂਦੀ ਹੈ। ਗੁਰੂ ਸਾਹਿਬ ਜੀ ਨੇ ਧਰਮ ਰੂਪੀ ਬੈਲ ਨੂੰ ਹੀ ਪ੍ਰਵਾਨ ਕੀਤਾ। ਸਤਿਗੁਰੂ ਜੀ ਨੇ ਧੌਲ ਧਰਮ ਦੀ ਜਿਹੜੀ ਕਹਾਣੀ ਘੜੀ ਹੋਈ ਸੀ ਵੀ ਧਰਤੀ ਨੂੰ ਸਿੰਘਾਂ ਦੇ ਉੱਤੇ ਚੁੱਕਿਆ ਹੋਇਆ ਇੱਕ ਬਿਓਲ ਬੈਲ ਨੇ, ਤੇ ਉਸ ਬੈਲ ਨੇ ਜਦੋਂ ਹਿਲਦਾ ਹੈ ਤਾਂ ਭੁਚਾਲ ਆ ਜਾਂਦਾ। ਗੁਰੂ ਸਾਹਿਬ ਨੇ ਇਸ ਮਨੌਤ ਨੂੰ ਬਿਲਕੁਲ ਖੰਡਨ ਕਰ ਦਿੱਤਾ। ਧਰਮ ਰੂਪੀ ਜਿਹੜਾ ਬੈਲ ਹੈ ਉਹਦੇ ਵਿੱਚ ਗੁਣ ਹੋਣਾ ਚਾਹੀਦਾ ਹੈ, ਉਹਦੇ ਵਿੱਚ ਨਿਮਰਤਾ ਪਿਆਰ ਹੋਣਾ ਚਾਹੀਦਾ ਹੈ, ਦਇਆ ਹੋਣੀ ਜ਼ਰੂਰੀ ਹੈ, ਜਿਹੜੇ ਪੈਰ ਗੁਰੂ ਸਾਹਿਬ ਜੀ ਨੇ ਧਰਮ ਦੇ ਦੱਸੇ, ਧਰਮ ਦੇ ਲੱਛਣ ਗੁਰੂ ਸਾਹਿਬ ਜੀ ਨੇ ਇਹ ਦੱਸੇ ਹਨ। ਧਰਮ ਧਰਤੀ ਜਾਂ ਬਲਦਾਂ ਦੀ ਗੱਲ ਨਹੀਂ ਕੀਤੀ ਸਤਿਗੁਰੂ ਜੀ ਨੇ। ਸਤਿਗੁਰੂ ਜੀ ਨੇ ਜੋ ਪਰੰਪਰਾਵਾਂ ਜੋ ਮਰਿਆਦਾ ਸਾਡੇ ਸਾਹਮਣੇ ਰੱਖੀਆਂ ਉਹ ਹਟ ਕੇ ਹਨ, ਇਹਨਾਂ ਤੋਂ ਵੱਖਰੀਆਂ ਹਨ, ਜਿਹੜੇ ਦੂਜੇ ਮਤਾਂ ਦੀ ਗੱਲ ਜਿਹੜੀ ਸੀ ਉਹ ਚੱਲਦੀ ਸੀ। ਤੋ ਇੱਕ ਆਖਰੀ ਸ਼ਬਦ ਹੈ ਧੰਦੇ ਦੇ ਉੱਤੇ, ਇੱਕ ਸ਼ਬਦ ਹੋਰ ਵੀ ਹੈ ਪਰ ਧੰਦੇ ਦੇ ਭਗਤ ਧੰਨਾ ਜੀ ਦਾ ਨਾਮ ਵੀ ਆਉਂਦਾ ਹੈ। ਆਪਾਂ ਇਹਦੀ ਗੱਲ ਕਰ ਲਈਏ, ਭਗਤ ਧੰਨਾ ਜੀ ਰਾਜਸਥਾਨ ਪ੍ਰਦੇਸ਼ ਦੇ ਟਾਂਕ ਨਾਮ ਦੇ ਇੱਕ ਪਿੰਡ ਵਿੱਚ 1416 ਦੇ ਵਿੱਚ ਪੈਦਾ ਹੋਏ ਜੋ ਮੰਨਿਆ ਜਾਂਦਾ। ਇਹ ਵੱਖਰੇ ਵੱਖਰੇ ਸਨ, ਵੱਖਰੇ ਵੱਖਰੇ ਵਿਦਵਾਨਾਂ ਨੇ ਦਿੱਤੇ ਹਨ। ਇੱਕ ਜਨ ਸ਼ਰੂਤੀ ਦੇ ਅਨੁਸਾਰ ਇਹ ਆਪ ਆਪਣੇ ਪਿੰਡ ਦੇ ਇੱਕ ਬ੍ਰਾਹਮਣ ਨੂੰ ਮੂਰਤੀ ਪੂਜਾ ਕਰਦੇ ਵੇਖੇ, ਕਹਾਣੀ ਦੀ ਮੈਂ ਗੱਲ ਕਰ ਰਿਹਾ, ਦੇਖ ਕੇ ਧੰਨਾ ਜੀ ਨੂੰ ਉਸ ਨੂੰ ਪੂਜਾ ਕਰਨ ਦੀ ਵਿਧੀ ਬਾਰੇ ਪੁੱਛ ਲਿਆ। ਬ੍ਰਾਹਮਣ ਨੇ ਸਮਝਾਇਆ ਕਿ ਇਹ ਕੰਮ ਅਨਪੜ੍ਹ ਤੇ ਦੁਬਾਰ ਲੋਕਾਂ ਦੇ ਕਰਨ ਵਾਲਾ ਨਹੀਂ ਹੈ। ਭਗਤ ਧੰਨਾ ਜੀ ਨੇ ਆਪਣੀ ਭਗਤੀ ਭਾਵਨਾ ਵਿੱਚ ਪੱਕੇ ਰਹੇ, ਲੀਨ ਰਹੇ। ਧੰਨਾ ਜੀ ਦੀ ਸੱਚੀ ਤੇ ਅਖੰਡ ਭਗਤੀ ਭਾਵਨਾ ਕਰਕੇ ਪ੍ਰਭੂ ਨੇ ਉਹਨਾਂ ਨੂੰ ਦਰਸ਼ਨ ਦੇ ਦਿੱਤੇ। ਹੁਣ ਇਹ ਉਹਨਾਂ ਨੇ ਕਿਹਾ ਘਰ ਲੈ ਜਾ, ਉੱਥੇ ਪੂਜਾ ਕਰੀ, ਖਾਏਗਾ ਤਾਂ ਧੰਨੇ ਨੇ ਜਿੱਦ ਕੀਤੀ, ਖਾਏਗਾ ਤਾਂ ਖਾਏਗਾ, ਖਾਓਗਾ ਤਾਂ ਖਾਵਾਂਗਾ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਭਗਤ ਜੀ ਦੇ 3 ਸ਼ਬਦ, 2 ਰਾਗ ਆਸਾ ਤੇ 1 ਰਾਗ ਤਰਾਸਰੀ ਵਿੱਚ ਹੈ। ਇਸ ਸਾਨੂੰ ਪੂਰੀ ਗੱਲ ਸਮਝਾ ਦਿੰਦੇ ਹਨ। ਧੰਨਾ ਜੀ ਦੀ ਭਗਤੀ ਭਾਵਨਾ ਬਾਰੇ ਗੁਰੂ ਅਰਜਨ ਦੇਵ ਜੀ ਕਹਿੰਦੇ ਨੇ, ਜਿਹੜਾ ਸ਼ਬਦ ਹੈ ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਹਰ ਦਾਮ ਖੁਸ਼ੀ ਪ੍ਰੋ ਹੋਇਓ ਲਖੀਨਾ। ਇਹ ਸਾਰਿਆਂ ਦੀ ਕਹਾਣੀ ਸੁਣ ਕੇ, ਇਹ ਬਿਦ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। 438 ਅੰਕ ਦੇ ਉੱਤੇ ਇਹ ਗੁਰੂ ਸਾਹਿਬ ਨੇ ਆਪ ਨਿਰਣਾ ਕੀਤਾ। ਗੁਰੂ ਸਾਹਿਬ ਜੀ ਨੇ ਕਿਹਾ ਵੀ ਭਗਤ ਧੰਨਾ ਜੀ ਨੇ ਕਬੀਰ ਜੀ ਦੀ ਗੱਲ ਸੁਣੀ, ਭਗਤ ਨਾਮਦੇਵ ਜੀ ਦੀ ਗੱਲ ਸੁਣੀ, ਭਗਤ ਸੈਨ ਜੀ ਦੀ ਗੱਲ ਸੁਣੀ, ਭਗਤ ਰਵਿਦਾਸ ਜੀ ਦੀ ਗੱਲ ਸੁਣੀ, ਉਹਨਾਂ ਦੇ ਜੀਵਨ ਨੂੰ ਪੜ੍ਹਿਆ, ਦੇਖਿਆ, ਸੁਣਿਆ। ਅਖੀਰ ਤੇ ਖਿਆਲ ਆ ਗਿਆ ਵੀ ਜੇ ਇਹ ਲੋਕੀ ਜਿਨ੍ਹਾਂ ਨੂੰ ਸਮਾਜ ਨੀਵੀਂ ਜਾਤ ਦੇ ਕਹਿੰਦਾ ਸੀ, ਇਹ ਜੇ ਬੰਦਗੀ ਕਰਕੇ ਪਰਮਾਤਮਾ ਨੂੰ ਪਾ ਸਕਦੇ ਹਨ ਤੇ ਮੈਂ ਕਿਉਂ ਨਹੀਂ ਪਾ ਸਕਦਾ, ਮੈਂ ਤਾਂ ਵੱਡੀ ਜਾਤ ਵਾਲਾ। ਮਨ ਦੇ ਵਿੱਚ ਇਹ ਗੱਲ ਵੀ ਆ ਗਈ। ਤਾਂ ਸਤਿਗੁਰੂ ਜੀ ਨੇ, ਜਿਹੜੇ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਾਨੂੰ ਇਹ ਗੱਲ ਸਾਰੇ ਇਹ ਭਰਮ ਲੇਖਿਆ ਚੋਂ ਕੱਢ ਕੇ, ਭਗਤ ਧੰਨਾ ਜੀ ਨੂੰ ਮੂਰਤੀ ਪੂਜਕ ਚੋਂ ਕੱਢ ਕੇ ਕਹਿ ਦਿੱਤਾ ਵੀ ਇਹ ਬਿੰਦ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗੁਸਾਈਆਂ ਧੰਨਾ ਵਡਭਾਗਾ। ਵੀ ਧੰਨਾ ਵੱਡਿਆਂ ਭਾਗਾਂ ਵਾਲਿਆਂ ਨੂੰ ਪ੍ਰਤੱਖ ਪ੍ਰਮਾਤਮਾ ਦਾ ਦਰਸ਼ਨ ਦੀਦਾਰ ਹੋਏ। ਕਿਹੜੀ ਬਿੰਦ ਸੁਣ ਕੇ? ਇਹ ਬਿੰਦ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਇਹ ਬਿੰਦ ਸੁਣ ਕੇ ਭਗਤ ਕਬੀਰ ਜੀ ਦੀ, ਭਗਤ ਰਵਿਦਾਸ ਜੀ ਦੀ, ਭਗਤ ਸੈਨ ਜੀ ਦੀ, ਭਗਤ ਨਾਮਦੇਵ ਜੀ ਦੀ, ਇਹ ਸਾਰੀਆਂ ਜਦੋਂ ਸੁਭਾ ਸੁਣੀਆਂ ਵੀ ਇਹ ਵੱਡੇ ਵੱਡੇ ਜਿਹੜੇ ਹੋਏ ਹਨ ਭਗਤ, ਇਹਨਾਂ ਨੇ ਪ੍ਰਮਾਤਮਾ ਦੇ ਨਾਮ ਨਾਲ ਪਿਆਰ ਪਾ ਕੇ, ਪ੍ਰੀਤ ਪਾ ਕੇ ਉਹਨੂੰ ਪਾਇਆ ਹੈ। ਤੇ ਇਹ ਕਹਾਣੀ ਭਗਤ ਧੰਨਾ ਜੀ ਨੇ ਸੁਣੀ ਤੇ ਸੁਣ ਕੇ ਇਹ ਬਿੱਦ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਉਹ ਭਗਤੀ ਕਰਨ ਲੱਗੇ। ਆਸਾ ਰਾਗ ਵਿੱਚ ਲਿਖੇ ਇਸ ਤੋਂ ਪਹਿਲਾਂ ਜਿਹੜਾ ਸ਼ਬਦ ਭਗਤ ਧੰਨਾ ਜੀ ਨੇ ਲਿਖਿਆ, ਆਪਣਾ ਸ਼ਬਦ ਉਹਨਾਂ ਦਾ ਲਿਖਿਆ ਮਿਲਦਾ ਹੈ, ਉਹ ਸ਼ਬਦ ਹੈ ਭਰਮਤ ਫਿਰਤਵ ਜਨਮ ਬਲਾਨੇ ਤਨ ਮਨ ਤਰਨੇ ਧੀਰੇ, ਲਾਲਚ ਵੇ ਕਾਮ ਲੋਭ ਦਰਾਤਾ ਮਨ ਵਿਸਰੇ ਪ੍ਰਭ ਹੀਰੇ, ਇਹ ਉਹਦਾ ਹੈ। ਇਸ ਸ਼ਬਦ ਦੇ ਵਿੱਚ ਭਗਤ ਧੰਨਾ ਜੀ ਨੇ ਕਿਤੇ ਵੀ ਕੋਈ ਜ਼ਿਕਰ ਨਹੀਂ ਕੀਤਾ ਵੀ ਮੈਂ ਮੂਰਤੀ ਨੂੰ ਪੂਜਿਆ ਸੀ, ਲਿਆਂਦਾ ਸੀ।
ਉਹ ਤਾਂ ਕਹਿੰਦੇ ਸੀ ਮੈਂ ਕਈ ਜਨਮਾਂ ਜਮਾਂਤਰਾਂ ਤੋਂ ਭਟਕਦਾ ਹੋਇਆ ਭਰਮ ਭਰਮਤ ਫਿਰ ਤੂੰ ਮੈਂ ਜਨਮ ਬਿਲਾਨੇ ਤਨ ਮਨ ਧਾਨੀ ਧੀਰੇ ਟਿਕਦਾ ਹੀ ਨਹੀਂ ਟਿਕਾਓ ਚੀਜ਼ ਨਹੀਂ ਆਉਂਦਾ। ਤਾਂ ਇਹ ਵਿਧ ਸੁਣ ਕੇ ਜਾਠਰ ਦੀ ਗੱਲ ਸੀ ਉਹ ਕੀਤੀ ਜਾਂਦੀ ਹੈ। ਤਾਂ ਇੱਥੋਂ ਇਹ ਗੱਲ ਸਪਸ਼ਟ ਹੋ ਜਾਂਦੀ ਹੈ ਕਿ ਭਗਤ ਧੰਨਾ ਜੀ ਨੇ ਪਰਮਾਤਮਾ ਦੀ ਪ੍ਰਾਪਤੀ ਕਿਸੇ ਵੀ ਪੱਥਰ ਪੂਜ ਕੇ ਨਹੀਂ ਕੀਤੀ, ਕਿਉਂਕਿ ਭਗਤ ਧੰਨਾ ਜੀ ਦੀ ਇੱਕ ਅਕਾਲ ਦੇ ਪੁਜਾਰੀ ਸਨ, ਉਹ ਕਿਸੇ ਮੂਰਤੀਆਂ ਦੇ ਪੁਜਾਰੀ ਨਹੀਂ ਸਨ। ਔਰ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕੇਵਲ ਉਸੇ ਦੀ ਬਾਣੀ ਦਰਜ ਕੀਤੀ ਗਈ ਜਿਹੜੀ ਇਹਨ ਬਿਨ ਸਿਧਾਂਤਕ ਤੌਰ ਦੇ ਉੱਤੇ ਬਾਕੀ ਗੁਰੂ ਸਾਹਿਬਾਨ ਦੀ ਬਾਣੀ ਦੇ ਨਾਲ ਮੇਲ ਖਾਂਦੀ ਸੀ। ਭਗਤ ਜੀ ਧੰਨਾ ਜੀ ਦਾ ਅਗਰ ਇੱਕ ਸ਼ਬਦ ਹੋ ਰਿਹਾ ਹੈ, ਰੇ ਚਿਤ ਚੇਤਸ ਕੀਨਾ ਦਿਆਲ ਦਮੋਦਰ ਬਿਵੇ ਨ ਜਾਣਸ ਕੋਈ, ਜੇ ਧਾਵੇ ਬ੍ਰਹਿਮੰਡ ਖੰਡ ਕੋ ਕਰਤਾ ਕਰੇ ਸੋ ਹੋਈ, ਇਹ ਰਹਾਉ ਦਾ ਅੰਕ ਹੈ ਜੋ 488 ਦੇ ਉੱਤੇ ਇੱਕ ਸ਼ਬਦ ਹੋਰ ਆਉਂਦਾ ਹੈ। ਤੋ ਭਗਤ ਜੀ ਮਨੁੱਖ ਨੂੰ ਇੱਕ ਚੇਤਾਵਨੀ ਦਿੰਦੇ ਨੇ ਕਿ ਜੇ ਤੂੰ ਪ੍ਰਭੂ ਨੂੰ ਯਾਦ ਨਹੀਂ ਕਰਦਾ ਤਾਂ ਸਾਰੇ ਬ੍ਰਹਿਮੰਡ ਦੇ ਵਿੱਚ ਹੋਰ ਕੋਈ ਸ਼ਕਤੀ ਨਹੀਂ ਹੈ ਜਿਸ ਦਾ ਕੋਈ ਹੁਕਮ ਚੱਲਦਾ ਹੋਵੇ। ਬੰਦਿਆ ਤੂੰ ਉਸ ਪ੍ਰਭੂ ਨੂੰ ਯਾਦ ਕਰ, ਜੇ ਚਿਤ ਚੇਤਸ ਕੀਨਾ ਦਿਆਲ ਦਮੋਦਰ ਬਿਬਿ ਨ ਜਾਣਸ ਕੋਈ, ਜੇ ਧਾਵੇ ਬ੍ਰਹਮ ਖੰਡ ਕੋ ਕਰਤਾ ਹੈ ਕਰਤਾ ਕਰੇ ਸੋ ਹੋਈ, ਕਰਤੇ ਨੇ ਜੋ ਕੁਝ ਕਰਨਾ ਹੈ ਉਹੀ ਹੁੰਦਾ ਹੈ। ਤੋ ਤਨਾਸਰੀ ਰਾਗ ਵਿੱਚ ਭਗਤ ਜੀ ਦਾ ਜਿਹੜਾ ਸ਼ਬਦ ਹੈ, ਜੋ ਜਨ ਤੁਮਰੀ ਭਗਤ ਕਰਨ ਤੇ ਤਿਨਕੇ ਕਾ ਸਵਾਰਤਾ, ਦਾਲ ਸੀਧਾ ਮਾਂਗੋ ਘਿਓ ਹਮਰਾ, ਖੁਸ਼ੀ ਕਰੇ ਨਿਤ ਜੀਓ, ਪਨੀਆ ਸ਼ਾਦਾ ਨੀਕਾ, ਨਾਚ ਮਗੋ ਸਸਤੀਕਾ। ਤੋ ਇਹ ਸ਼ਬਦ ਹੈ ਜਿਹੜਾ ਭਗਤ ਜੀ ਨੇ ਉਚਾਰਨ ਕੀਤਾ ਤਨਾਸਰੀ ਰਾਗ ਵਿੱਚ। ਤੋ ਇਹਨਾਂ ਸ਼ਬਦਾਂ ਦੇ ਆਧਾਰ ਦੇ ਉੱਤੇ ਅਸੀਂ ਗੱਲ ਕਰ ਸਕਦੇ ਹਾਂ ਕਿ ਭਗਤ ਧੰਨਾ ਜੀ ਇਹ ਖੇਤੀ ਕਰਨ ਵਾੜੀ ਕਰਨ ਵਾਲੇ ਸਿੱਧੇ ਸਾਧੇ ਸਿੰਪਲ ਜੀਵਨ ਬਤੀਤ ਕਰਨ ਵਾਲੇ ਇੱਕ ਨਿਰਛਲ ਜਿਹੇ ਵਿਅਕਤੀ ਸਨ। ਪੰਡਤਾਂ ਨੂੰ ਪੂਜਾ ਪਾਠ ਕਰਦਿਆਂ ਦੇਖ ਕੇ, ਭਗਤਾਂ ਦੀ ਵਡਿਆਈ ਸੁਣ ਕੇ ਭਗਤੀ ਦਾ ਚਾਓ ਇਹਨਾਂ ਦੇ ਜਾਗ ਪਿਆ ਚ, ਪਰ ਨਹੀਂ ਇਹ ਉਹਨਾਂ ਭਗਤਾਂ ਦੀ ਜੀਵਨੀ ਪੜ੍ਹ ਕੇ ਜਾਗਿਆ, ਉਹਨਾਂ ਬਾਰੇ ਸੁਣ ਕੇ ਜਾਗਿਆ ਜਿਹਨਾਂ ਭਗਤਾਂ ਨੇ ਜ਼ਿੰਦਗੀ ਨੂੰ ਕਮਾਇਆ ਸੀ। ਇਹ ਵਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਤੋ ਇਹ ਕਹਾਣੀ ਕੀ ਭਗਤ ਧੰਨਾ ਜੀ ਪਹਿਲਾਂ ਮੂਰਤੀ ਪੂਜਕ ਹੁੰਦੇ ਸਨ, ਪਿੱਛੋਂ ਜਾ ਕੇ ਉਹ ਅਸਲ ਵਿੱਚ ਮੂਰਤੀ ਦੇ ਪੁਜਾਰੀ ਛੱਡ ਕੇ ਨਿਰੰਕਾਰ ਦੇ ਪੁਜਾਰੀ ਬਣ ਗਏ। ਇਹ ਸਾਰੀ ਐਵੇਂ ਫਜ਼ੂਲ ਦੀਆਂ ਗੱਲਾਂ ਹਨ। ਅਸੀਂ ਇੱਥੇ ਗੱਲ ਕਰਦੇ ਹਾਂ ਕਿ ਇਹ ਵਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੇ ਪ੍ਰਤੱਖ ਗਸਾਈਆਂ ਧੰਨਾ ਵਡਭਾਗਾ, ਧੰਨਾ ਵਡਿਆ ਭਾਗਾਂ ਵੱਲ ਹੋ ਗਿਆ ਜਦੋਂ ਪਰ ਪਿਤਾ ਪਰਮੇਸ਼ਰ ਦੇ ਦੀਦਾਰ ਜਿਹੜੇ ਸਨ ਉਹ ਹੋ ਗਏ। ਤੋ ਅੱਜ ਦੀ ਵਿਚਾਰ ਨੂੰ ਅਸੀਂ ਇੱਥੇ ਹੀ ਸੋਚਦੇ ਹਾਂ। ਅੱਗੇ ਧੱਦੇ ਤੋਂ ਬਾਅਦ ਨੰਨਾ ਅੱਖਰ ਆਏਗਾ ਜਿਹਦੀ ਵਿਚਾਰ ਆਪਾਂ ਅਗਲੇ ਹਫਤੇ ਤੋਂ ਫਿਰ ਸ਼ੁਰੂ ਕਰਾਂਗੇ। ਅੱਜ ਦੀ ਵਿਚਾਰ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਆਪ ਪਾਸੋਂ ਦੋ ਹੱਥ ਜੋੜ ਕੇ ਮਾਫੀ ਮੰਗ ਰਿਹਾ ਹਾਂ ਜੀ। ਪਿਆਰ ਸਤਿ ਫਤਿਹ ਜੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।